जस पंजाबी देखते हुए सारे दर्शकों ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ। ਮੈਂ ਤੁਹਾਡੀ ਹੋਸਟ ਆਸ਼ਮਿਤਾ ਸਾਰਿਆਂ ਨੂੰ ਇੱਕ ਵਾਰੀ ਫਿਰ ਇਸ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ। ਅਸੀਂ ਬਾਰ-ਬਾਰ ਮਿਡ ਟਰਮਸ ਬਾਰੇ ਗੱਲ ਤੁਹਾਡੇ ਨਾਲ ਕਰ ਰਹੇ ਹਾਂ। ਮਿਡ ਟਰਮ ਇਲੈਕਸ਼ਨਸ ਨੂੰ ਲੈ ਕੇ ਯੂਨਾਈਟਿਡ ਸਟੇਟਸ ਦੇ ਵਿੱਚ ਬਹੁਤ ਇਹ ਸਿਗਨੀਫਿਕੈਂਟ ਬਹੁਤ ਇੰਪੋਰਟੈਂਟ ਇਲੈਕਸ਼ਨਸ ਜੋ ਹੋਣ ਜਾ ਰਹੇ ਨਵੰਬਰ ਦੇ ਵਿੱਚ ਆਫ ਈਅਰ ਇਲੈਕਸ਼ਨਸ ਪ੍ਰੈਜ਼ੀਡੈਂਸ਼ੀਅਲ ਜੋ ਫੈਡਰਲ ਹੁੰਦੇ ਹੈ ਉਹਨਾਂ ਦੇ ਵਿੱਚ ਵਾਲੇ 2 ਸਾਲਾਂ ਦੇ ਵਿੱਚ ਇਹ ਆਉਂਦੇ ਹੈ। ਉੱਦਾਂ ਤਾਂ ਜੋ ਇੱਥੇ ਦਾ ਸਿਸਟਮ ਹੈ USA ਦਾ ਕਿਹਾ ਜਾਂਦਾ ਹੈ ਕਿ ਮਿਡ ਟਰਮਸ ਤੋਂ ਬਾਅਦ ਅਗਲੇ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਦੀ ਰੇਸ ਪ੍ਰੋਪਰ ਤਰੀਕੇ ਨਾਲ ਸ਼ੁਰੂ ਹੁੰਦੀ ਹੈ। ਬਟ ਐਤਕੀ ਲੱਗਦਾ ਹੈ ਕਿ ਪ੍ਰੈਜ਼ੀਡੈਂਸ਼ੀਅਲ ਰੇਸ ਆਲਰੇਡੀ ਸ਼ੁਰੂ ਹੋ ਚੁੱਕੀ ਹੈ। ਹਲੇ ਮਿਡ ਟਰਮਸ ਵਿੱਚ ਵੀ 4 ਮਹੀਨੇ ਪਏ ਹੈ। ਇਨ ਫੈਕਟ ਜਦੋਂ ਅਸੀਂ ਗੱਲ ਕਰਦੇ ਹਾਂ ਇਸ ਰੇਸ ਦੀ ਪ੍ਰੈਜ਼ੀਡੈਂਸ਼ੀਅਲ ਰੇਸ ਦੀ ਦੋਨੋਂ ਜੋ ਵੱਡੇ ਤੁਸੀਂ ਕਹਿ ਸਕਦੇ ਹੋ ਪਾਰਟੀ ਲੀਡਰਸ ਹਨ ਉਹਨਾਂ ਦੇ ਵਿੱਚ ਉਹਨਾਂ ਦੀ ਪਾਰਟੀ ਦੇ ਵਿੱਚ ਕ੍ਰਾਈਸਿਸ ਚੱਲ ਰਹੀ ਹੈ। ਇੱਕ ਲੀਡਰਸ਼ਿਪ ਕ੍ਰਾਈਸਿਸ ਮਹਿਸੂਸ ਹੋ ਰਹੀ ਹੈ। ਇਨ ਫੈਕਟ ਭਾਵੇਂ ਉਹ ਫਾਰਮਰ ਪ੍ਰੈਜ਼ੀਡੈਂਟ ਟਰੰਪ ਹੋਣ ਜਾਂ ਕਰੰਟ ਪ੍ਰੈਜ਼ੀਡੈਂਟ ਬਾਈਡਨ ਹੋਣ ਦੋਨਾਂ ਨੂੰ ਆਪ ਦੀ ਪਾਰਟੀ ਦੇ ਵਿੱਚ ਕੁਝ ਇਹੋ ਜਿਹੇ ਤੁਸੀਂ ਕਹਿ ਲਓ ਪਾਰਟੀ ਦੇ ਨਾਲ ਜੁੜੇ ਹੋਏ ਮੈਂਬਰਸ ਦੇ ਨਾਲ ਸਾਹਮਣਾ ਕਰਨਾ ਪੈ ਰਿਹਾ ਜੋ ਉਹਨਾਂ ਦੀ ਸਪੋਰਟ ਨਹੀਂ ਕਰਦੇ। ਦਿਸ ਇਜ਼ ਅ ਵੈਰੀ ਇੰਟਰਸਟਿੰਗ ਡਾਇਨਾਮਿਕ ਅਗਰ ਅਸੀਂ ਇਹਨੂੰ ਚੰਗੀ ਤਰ੍ਹਾਂ ਵੇਖੀਏ। ਬਟ ਆਫ ਕੋਰਸ ਉਸ ਤੋਂ ਪਹਿਲੇ ਜੋ ਇਸ ਹਫਤੇ ਵੱਡੀ ਖਬਰਾਂ ਵਾਸ਼ਿੰਗਟਨ DC ਯੂਨਾਈਟਿਡ ਸਟੇਟਸ ਕੈਪੀਟਲ ਤੋਂ ਸੁਣਨ ਨੂੰ ਮਿਲ ਰਹੀਆਂ ਉਹ ਆਫ ਕੋਰਸ ਇੱਕ ਵਾਰੀ ਫਿਰ ਜਨਵਰੀ 6 ਦੀ ਹੀਅਰਿੰਗਸ ਨੂੰ ਲੈ ਕੇ ਸੁਣਨ ਨੂੰ ਮਿਲ ਰਹੀ। ਇਨ ਫੈਕਟ ਅੱਜ ਇੱਕ ਹੋਰ ਹੀਅਰਿੰਗ ਦੀ ਡੇਟ ਰੱਖੀ ਗਈ ਸੀ। ਇਹਦੇ ਵਿੱਚ ਕਾਫੀ ਵੱਡੀ ਐਕਸਪਲੋਸਿਵ ਫਾਈਂਡਿੰਗਸ ਅਨਾਊਂਸ ਕੀਤੀਆਂ ਗਈਆਂ ਸੀ। ਸਾਰੀ ਉਨ ਡਿਸਕਵਰੀ ਉਨ ਸਬੂਤਾਂ ਬਾਰੇ ਕੀ ਕੁਛ ਜਾਣਕਾਰੀ ਬਾਰੇ ਦੱਸਿਆ ਗਿਆ ਤੁਹਾਨੂੰ ਇੱਥੇ ਡੀਟੇਲ ਵਿੱਚ ਨਹੀਂ ਦੱਸਾਂਗੇ ਬਿਕੋਜ਼ ਇਟਸ ਵਨ ਆਫ ਦੋਜ਼ ਥਿੰਗਸ ਜੋ ਲੋਕੀ ਜ਼ਿਆਦਾਤਰ ਥੱਕ ਜੇ ਗਏ ਹੈ ਸੁਣ ਕੇ ਇਹਨਾਂ ਦੇ ਬਾਰੇ। ਬਟ ਇੱਕ ਚੀਜ਼ ਬਹੁਤ ਵੱਡੀ ਮਾਇਨੇ ਰੱਖਦੀ ਹੈ ਇਹ ਅੱਜ ਦੀ ਹੀਅਰਿੰਗ ਦੇ ਵਿੱਚ ਕਿ ਇੱਕ ਫਾਰਮਰ ਵਾਈਟ ਹਾਊਸ ਲਾਇਰ ਜੋ ਕਿ ਪ੍ਰੈਜ਼ੀਡੈਂਟ ਟਰੰਪ ਦੇ ਟਰਮ ਦੇ ਦੌਰਾਨ ਵਾਈਟ ਹਾਊਸ ਲਾਇਰ ਸੀਗੇ ਉਹਨਾਂ ਨੇ ਅੱਜ ਟੈਸਟੀਮੋਨੀ ਦਿੱਤੀ ਕਿ ਕੋਈ ਵੀ ਇਲੈਕਸ਼ਨ ਫਰਾਡ ਦਾ ਸਬੂਤ ਨਹੀਂ ਅੱਗੇ ਆਇਆ। ਇਨ ਫੈਕਟ ਜੋ ਪ੍ਰੈਜ਼ੀਡੈਂਟ ਟਰੰਪ ਦਾ ਸਭ ਤੋਂ ਵੱਡਾ ਕਲੇਮ ਸੀਗਾ ਉਸ ਵੇਲੇ ਕਿ 2020 ਦਾ ਇਲੈਕਸ਼ਨ ਉਹਨਾਂ ਤੋਂ ਚੋਰੀ ਕੀਤਾ ਗਿਆ ਸਟੋਲਨ ਇਲੈਕਸ਼ਨ ਹੈ ਫਰਾਡ ਦੇ ਬਹੁਤ ਕੇਸਿਸ ਸੀਗੇ ਉਸ ਥਿਊਰੀ ਨੂੰ ਉਸ ਐਲਾਨ ਨੂੰ ਸਪੋਰਟ ਕਰਨ ਲਈ ਕੋਈ ਵੀ ਸਬੂਤ ਅਸਲ ਵਿੱਚ ਉਹਨਾਂ ਦੇ ਕੋਲ ਉਹਨਾਂ ਦੇ ਅੱਗੇ ਨਹੀਂ ਸੀਗਾ। ਜੋ ਵਾਈਟ ਹਾਊਸ ਦੇ ਲਾਇਰ ਜਿਸ ਨੇ ਇਹ ਟੈਸਟੀਮੋਨੀ ਦਿੱਤੀ ਕਹਿੰਦੀ ਕਿ ਮੈਂ ਆਪ ਵੇਖਿਆ ਕਿ ਕੋਈ ਵੀ ਸਬੂਤ ਇੱਦਾਂ ਦਾ ਨਹੀਂ ਸੀਗਾ। ਬਟ ਜੋ ਇਹ ਸਾਰੀ ਜਨਵਰੀ 6 ਦੀ ਹੀਅਰਿੰਗਸ ਚੱਲ ਰਹੀਆਂ ਜੋ ਸਕਰੂਟਨੀ ਅਸੀਂ ਕਹਿ ਸਕਦੇ ਹਾਂ ਜੋ ਤਿੱਖੀ ਨਜ਼ਰ ਪ੍ਰੈਜ਼ੀਡੈਂਟ ਟਰੰਪ ਤੇ ਪੈ ਰਹੀ ਹੈ ਕਈ ਲੋਕੀ ਇਹ ਵੀ ਕਹਿ ਰਹੇ ਹੈ ਦੈਟ ਉਸ ਚੀਜ਼ ਤੋਂ ਡਿਸਟਰੈਕਟ ਕਰਨ ਲਈ ਪ੍ਰੈਜ਼ੀਡੈਂਟ ਟਰੰਪ ਸ਼ਾਇਦ ਇੱਕ अर्ਲੀ ਅਨਾਊਂਸਮੈਂਟ ਕਰਨ ਸ਼ਾਇਦ ਉਹ ਆਪ ਦੀ ਐਂਟਰੀ 2024 ਦੇ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਦੇ ਵਿੱਚ ਅਨਾਊਂਸ ਕਰਨ। ਐਂਡ ਦਿਸ ਇਜ਼ ਵੈਰੀ अर्ਲੀ ਵਨਸ ਅਗੇਨ ਨੋਰਮਲੀ ਮਿਡ ਟਰਮਸ ਨਵੰਬਰ ਦੇ ਇਲੈਕਸ਼ਨ ਤੋਂ ਬਾਅਦ ਇਹੋ ਜਿਹੀ ਅਨਾਊਂਸਮੈਂਟਸ ਕੈਂਡੀਡੇਟਸ ਦੀ ਅਨਾਊਂਸਮੈਂਟਸ ਸੁਣਨ ਨੂੰ ਮਿਲਦੀਆਂ। ਬਟ ਇਸ ਸਾਲ ਕੁਛ ਸਥਿਤੀ ਵੱਖਰੀ ਜੀ ਹੈਗੀ ਐਂਡ ਕਈ ਲੋਕ ਇਹ ਵੀ ਕਹਿ ਰਹੇ ਕਿ ਅਗਰ ਪ੍ਰੈਜ਼ੀਡੈਂਟ ਟਰੰਪ ਅਨਾਊਂਸ ਕਰਨਗੇ ਇਹ ਮੌਕਾ ਉਹਨਾਂ ਲਈ ਬਹੁਤ ਵਧੀਆ ਬਿਕੋਜ਼ ਇਸ ਅਨਾਊਂਸਮੈਂਟ ਦੇ ਨਾਲ ਜੋ ਸਕਰੂਟਨੀ ਜੋ ਸਾਰੀ ਤੁਸੀਂ ਕਹਿ ਲਓ ਨੈਗੇਟਿਵ ਪਬਲਿਸਿਟੀ ਉਹਨਾਂ ਨੂੰ ਮਿਲ ਰਹੀ ਹੈ ਜਨ 6 ਹੀਅਰਿੰਗਸ ਨੂੰ ਲੈ ਕੇ ਉਹ ਸ਼ਾਇਦ ਥੋੜ੍ਹੀ ਜਿਹੀ ਪਾਸੇ ਨੂੰ ਹੋ ਜਾਓ ਐਂਡ ਉਹਨਾਂ ਦੀ ਜੋ ਪ੍ਰੈਜ਼ੀਡੈਂਸ਼ੀਅਲ ਕੈਂਪੇਨ ਹੈ ਉਹ 'ਤੇ ਜ਼ਿਆਦਾ ਲੋਕਾਂ ਦਾ ਫੋਕਸ ਬਣ ਸਕਦਾ ਹੈ। ਬਟ ਇਨ ਐਨੀ ਕੇਸ ਜਦੋਂ ਅਸੀਂ ਪ੍ਰੈਜ਼ੀਡੈਂਟ ਟਰੰਪ ਦੀ ਕੰਸੀਡਰੇਸ਼ਨ ਦੇ ਬਾਰੇ ਸੋਚਦੇ ਹਾਂ ਕਿ ਕੀ ਉਹ ਇੱਕ ਵਾਰੀ ਫਿਰ ਪ੍ਰੈਜ਼ੀਡੈਂਟ ਲਈ ਰਨ ਕਰਨਗੇ ਜਾਂ ਨਹੀਂ ਉਹਨਾਂ ਦੀ ਪਾਰਟੀ ਦੇ ਵਿੱਚ ਕੀ ਮਾਹੌਲ ਬਣ ਰਿਹਾ ਉਹਦੇ ਬਾਰੇ ਗੱਲ ਕਰਨੀ ਬਹੁਤ ਜ਼ਰੂਰੀ। ਇਨ ਫੈਕਟ ਕੱਲ੍ਹ ਅਸੀਂ ਤੁਹਾਨੂੰ ਦੱਸ ਰਹੇ ਸੀ ਕਿ ਡੈਮੋਕ੍ਰੈਟਿਕ ਪਾਰਟੀ ਦੇ ਕੁਝ ਪੋਲਿੰਗ ਨੰਬਰਸ ਕੀ ਪ੍ਰੈਜ਼ੀਡੈਂਟ ਬਾਈਡਨ ਬਾਰੇ ਦੱਸਦੇ ਹੈ। ਅੱਜ ਇੱਕ ਨਵਾਂ ਪੋਲ ਅਨਾਊਂਸ ਕੀਤਾ ਗਿਆ ਜੋ ਦੱਸਦਾ ਹੈ ਕਿ ਜੋ ਰਿਪਬਲਿਕਨ ਪਾਰਟੀ ਹੈ GOP ਜਿਸ ਤਰ੍ਹਾਂ ਉਹਨਾਂ ਨੂੰ ਕਿਹਾ ਜਾਂਦਾ ਹੈ ਗ੍ਰੈਂਡ ਓਲਡ ਪਾਰਟੀ ਕਿ ਰਿਪਬਲਿਕਨ ਪਾਰਟੀ ਦੇ ਵਿੱਚ ਵੀ ਅਧਿਕ ਰਿਪਬਲਿਕਨ ਵੋਟਰਸ ਪ੍ਰੈਜ਼ੀਡੈਂਟ ਟਰੰਪ ਤੋਂ ਪਿੱਛੇ ਹਟ ਰਹੇ ਹੈ
कि ਉਹ ਨਹੀਂ ਚਾਹੁੰਦੇ ਕਿ ਇੱਕ ਵਾਰੀ ਫਿਰ ਪ੍ਰੈਜ਼ੀਡੈਂਟ ਟਰੰਪ ਅੱਗੇ ਆਉਣ ਲੀਡਰਸ਼ਿਪ ਰੋਲ ਦੇ ਵਿੱਚ ਆਉਣ ਜਾਂ ਪ੍ਰੈਜ਼ੀਡੈਂਟ ਦੇ ਰੋਲ ਦੇ ਵਿੱਚ ਆਉਣ ਐਂਡ ਇਸ ਚੀਜ਼ ਨੂੰ ਸਪੋਰਟ ਕਰਨ ਲਈ ਕੁਝ ਡੇਟਾ ਵੀ ਅੱਗੇ ਆਇਆ ਮੈਂ ਤੁਹਾਡੇ ਨਾਲ ਉਹ ਡੇਟਾ ਸ਼ੇਅਰ ਕਰਨਾ ਚਾਹੁੰਦੀ ਹਾਂ ਬਿਕੋਜ਼ ਇਟਸ ਨਾਟ ਜਸਟ ਕਿ ਪ੍ਰੈਜ਼ੀਡੈਂਟ ਟਰੰਪ ਨੂੰ ਨਹੀਂ ਅੱਧੀ ਰਿਪਬਲਿਕਨ ਪਾਰਟੀ ਰਿਪਬਲਿਕਨ ਵੋਟਰਸ ਚਾਹੁੰਦੇ ਉਹਨਾਂ ਦੇ ਇੱਕ ਕਲੀਅਰ ਫੇਵਰੇਟ ਵੀ ਹੈਗਾ ਇੰਸਟੈਡ ਆਫ ਪ੍ਰੈਜ਼ੀਡੈਂਟ ਟਰੰਪ ਅੱਧਿਕ ਰਿਪਬਲਿਕਨ ਵੋਟਰਸ ਇਹ ਚਾਹੁੰਦੇ ਹੈ ਕਿ ਅਗਰ ਉਹ ਨਹੀਂ ਆਉਂਦੇ ਗਵਰਨਰ ਰੌਨ ਡਿਸੈਂਟਿਸ ਆਫ ਫਲੋਰੀਡਾ ਲਈ ਪ੍ਰੈਫਰੈਂਸ ਉਹ ਰੱਖਦੇ ਹੈ ਇਨਫੈਕਟ ਅਗਰ ਤੁਸੀਂ ਇਨ ਨੰਬਰਸ ਨੂੰ ਵੇਖੋ ਅੱਧੇ ਲੋਕੀ ਪ੍ਰੈਜ਼ੀਡੈਂਟ ਟਰੰਪ ਨੂੰ ਸਪੋਰਟ ਕਰਦੇ ਹੈ ਲਗਭਗ 25% ਲੋਕੀ ਰੌਨ ਡਿਸੈਂਟਿਸ ਨੂੰ ਸਪੋਰਟ ਕਰਦੇ ਹੈ ਦੋਜ਼ ਆਰ ਪ੍ਰੀਟੀ ਸਿਗਨੀਫਿਕੈਂਟ ਨੰਬਰਸ ਕਾਫੀ ਪੋਪੂਲਰ ਰੌਨ ਡਿਸੈਂਟਿਸ ਪਾਇਆ ਜਾ ਰਿਹਾ ਰਿਪਬਲਿਕਨ ਪਾਰਟੀ ਦੇ ਵਿੱਚ ਵੋਟਰਸ ਦੇ ਨਾਲ ਕਿਸ ਤਰ੍ਹਾਂ ਫਲੋਰੀਡਾ ਦੇ ਵਿੱਚ ਖਾਸ ਕਰਕੇ ਕੋਵਿਡ ਤੋਂ ਬਾਅਦ ਗਵਰਨਰ ਰੌਨ ਡਿਸੈਂਟਿਸ ਨੇ ਕੁਝ ਰਿਪਬਲਿਕਨ ਪਾਲਿਸੀਜ਼ ਨੂੰ ਅੱਗੇ ਵਧਾਇਆ ਉਸ ਚੀਜ਼ ਨੂੰ ਲੈ ਕੇ ਲੋਕੀ ਕਾਫੀ ਖੁਸ਼ ਹਨ ਰੌਨ ਡਿਸੈਂਟਿਸ ਨਾਲ ਪਲੱਸ ਉਹ ਇੱਕ ਯੰਗ ਐਨਰਜੈਟਿਕ ਫਿਗਰ ਹੈ ਬਟ ਮੋਰ ਇੰਟਰਸਟਿੰਗਲੀ ਇਨਫ ਰਿਪਬਲਿਕਨ ਪਾਰਟੀ ਦੇ ਵਿੱਚ ਅਗਰ ਤੁਸੀਂ ਇਸ ਗ੍ਰਾਫ ਵਿੱਚ ਦੇਖੋ ਜੋ ਐਜੂਕੇਟਿਡ ਵੋਟਰਸ ਹਨ ਇੱਕ ਤਾਂ ਤੁਹਾਡੇ ਆਲ ਰਿਸਪੋਂਡੈਂਟਸ ਦਾ ਰੋ ਹੈਗੀ ਉਸ ਤੋਂ ਥੱਲੇ ਮੇਲ ਫੀਮੇਲ ਦਾ ਬ੍ਰੇਕਡਾਊਨ ਹੈਗਾ ਉਸ ਤੋਂ ਥੱਲੇ ਤੁਹਾਡੀ ਐਜੂਕੇਸ਼ਨ ਲੈਵਲ ਦਾ ਬ੍ਰੇਕਡਾਊਨ ਹੈ ਜੋ ਐਜੂਕੇਟਿਡ ਬੈਚਲਰ ਡਿਗਰੀ ਜਾਂ ਹਾਇਰ ਰਿਪਬਲਿਕਨ ਵੋਟਰਸ ਹਨ ਪੜ੍ਹਾਈ ਲਿਖਾਈ ਕੀਤੀ ਹੋਈ ਹੈ ਕਾਲਜ ਜਾਂ ਜ਼ਿਆਦਾ ਉਹਨਾਂ ਨੇ ਡਿਗਰੀ ਹਾਸਲ ਕੀਤੀ ਹੋਈ ਹੈ ਉਹ ਵੋਟਰਸ ਗਵਰਨਰ ਰੌਨ ਡਿਸੈਂਟਿਸ ਨੂੰ ਓਵਰਵੈਲਮਿੰਗਲੀ ਸਪੋਰਟ ਕਰਦੇ 30 ਤੋਂ ਵੱਧ % ਐਜੂਕੇਟਿਡ ਵੋਟਰਸ ਰਿਪਬਲਿਕਨ ਪਾਰਟੀ ਦੇ ਵਿੱਚ ਗਵਰਨਰ ਡਿਸੈਂਟਿਸ ਦੇ ਨਾਲ ਜੁੜੇ ਹੋਏ ਹੈ ਦਿਸ ਇਜ਼ ਵੈਰੀ ਵੈਰੀ ਇੰਪੋਰਟੈਂਟ ਇੰਟਰਸਟਿੰਗਲੀ ਇਨਫ ਜੋ ਰਿਪਬਲਿਕਨ ਵੋਟਰਸ ਦੇ ਕੋਲ ਕੋਈ ਬੈਚਲਰ ਡਿਗਰੀ ਨਹੀਂ ਹੈਗੀ ਉਹ ਜ਼ਿਆਦਾਤਰ 58% ਆਲਮੋਸਟ 60% ਪ੍ਰੈਜ਼ੀਡੈਂਟ ਟਰੰਪ ਨੂੰ ਸਪੋਰਟ ਕਰਦੇ ਸੋ ਐਜੂਕੇਸ਼ਨ ਦਾ ਬਹੁਤ ਇੱਕ ਅਸੀਂ ਕਹਿ ਸਕਦੇ ਹਾਂ ਡਿਵਾਈਡ ਪਾਇਆ ਜਾ ਰਿਹਾ ਹੈ ਜਦੋਂ ਸਪੋਰਟ ਦੀ ਗੱਲ ਆਉਂਦੀ ਹੈ ਬਟ now comparing to the Democrats and President Biden at least Republican side ਦੇ ਵਿੱਚ ਇੱਕ ਚੈਲੰਜਰ ਤਾਂ ਹੈਗਾ ਪ੍ਰੈਜ਼ੀਡੈਂਟ ਟਰੰਪ ਦੀ ਨੋਮੀਨੇਸ਼ਨ ਨੂੰ ਟੱਕਰ ਦੇਣ ਲਈ ਅਗਰ ਉਹ ਚੀਜ਼ ਅੱਗੇ ਵੱਧਦੀ ਹੈ ਡੈਮੋਕ੍ਰੈਟਿਕ ਪਾਰਟੀ ਦੇ ਵਿੱਚ ਇਹੋ ਜਿਹੀ ਕੋਈ ਸਿਚੁਏਸ਼ਨ ਨਹੀਂ ਹੈ ਕੱਲ੍ਹ ਅਸੀਂ ਤੁਹਾਨੂੰ ਦੱਸ ਰਹੇ ਸੀ ਕਿ ਇੱਕ ਪੋਲ ਇੱਕ ਨਵਾਂ ਬਹੁਤ ਵੱਡਾ ਪੋਲ ਦੱਸਦਾ ਹੈ ਕਿ ਡੈਮੋਕ੍ਰੈਟਿਕ ਪਾਰਟੀ ਦੇ ਵਿੱਚ ਲਗਭਗ 64% ਵੋਟਰਸ ਪ੍ਰੈਜ਼ੀਡੈਂਟ ਬਾਈਡਨ ਨੂੰ ਨਹੀਂ ਅੱਗੇ 24 ਦੀ ਇਲੈਕਸ਼ਨ ਦੇ ਵਿੱਚ ਵੇਖਣਾ ਚਾਹੁੰਦੇ ਦੇ ਵਾਂਟ ਅ ਡਿਫਰੈਂਟ ਕੈਂਡੀਡੇਟ ਬਟ ਕੋਈ ਵੀ ਡੈਮੋਕ੍ਰੈਟਿਕ ਪਾਰਟੀ ਦੇ ਵਿੱਚ ਅੱਗੇ ਨਹੀਂ ਆ ਰਿਹਾ ਇਨਫੈਕਟ ਪਾਰਟੀ ਕਾਫੀ ਇਕਜੁੱਟ ਹੋ ਕੇ ਪ੍ਰੈਜ਼ੀਡੈਂਟ ਬਾਈਡਨ ਦੇ ਨਾਲ ਖੜੀ ਹੋਈ ਹੈ ਯੂਨਿਟੀ ਦਿਖਾ ਰਿਹਾ ਹੈ ਕੁਝ ਕੰਟੈਂਡਰਸ ਜਿਸ ਤਰ੍ਹਾਂ ਕਾਂਗਰਸਮੈਨ ਰੋ ਖੰਨਾ ਕੈਲੀਫੋਰਨੀਆ ਦੇ ਉਹਨਾਂ ਨੂੰ ਇੱਕ ਦੋ ਵਾਰੀ ਪੁੱਛਿਆ ਗਿਆ ਇਸ ਚੀਜ਼ ਬਾਰੇ ਗਵਰਨਰ ਗੈਵਨ ਨਿਊਸਮ ਕੈਲੀਫੋਰਨੀਆ ਦੇ ਉਹਨਾਂ ਨੂੰ ਪੁੱਛਿਆ ਗਿਆ ਸਾਰੇ ਹੀ ਕਹਿ ਰਹੇ ਕਿ ਨਹੀਂ ਪ੍ਰੈਜ਼ੀਡੈਂਟ ਬਾਈਡਨ ਦੇ ਨਾਲ ਸਾਡੀ ਪੂਰੀ ਸਪੋਰਟ ਹੈ ਅਸੀਂ ਉਹਨਾਂ ਦੇ ਨਾਲ ਹਰ ਹਾਲਾਤ 'ਚ ਖੜੇ ਹਾਂ ਐਂਡ ਇਹਦਾ ਵੀ ਇੱਕ ਬਹੁਤ ਇੰਪੋਰਟੈਂਟ ਕਾਰਨ ਹੈ ਈਵਨ ਦੋ ਵੋਟਰਸ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਸ਼ਾਇਦ ਪ੍ਰੈਜ਼ੀਡੈਂਟ ਬਾਈਡਨ ਚੰਗੀ ਤਰ੍ਹਾਂ ਨਹੀਂ ਆਪ ਦਾ ਇਹ ਰੋਲ ਨਿਭਾ ਰਹੇ ਕਿ ਜੋ ਇਹ ਵੱਡੀ ਕੁਝ ਕ੍ਰਾਈਸਿਸ ਇਸ ਵੇਲੇ ਚੱਲ ਰਹੀਆਂ ਉਹਨਾਂ ਦੇ ਵਿੱਚ ਪ੍ਰੈਜ਼ੀਡੈਂਟ ਬਾਈਡਨ ਥੋੜ੍ਹੇ ਕਮਜ਼ੋਰ ਪਾਏ ਜਾ ਰਹੇ ਹੈ ਅਗਰ ਤੁਸੀਂ ਉਹਨਾਂ ਤੋਂ ਦੂਜੇ ਪਾਸੇ ਵੇਖੋ ਜੋ ਐਕਚੁਅਲੀ ਪਾਰਟੀ ਦੇ ਮੈਂਬਰਸ ਹਨ ਇਲੈਕਟਿਡ ਅਫੀਸ਼ੀਅਲਸ ਪੋਲੀਟੀਸ਼ੀਅਨਸ ਹਨ ਸਟ੍ਰੈਟੇਜਿਸਟ ਤੇ ਐਕਸਪਰਟਸ ਡੈਮੋਕ੍ਰੈਟਿਕ ਪਾਰਟੀ ਦੇ ਵਿੱਚ ਉਹ ਸਾਰੇ ਇਹੀ ਮਹਿਸੂਸ ਕਰਦੇ ਹੈ ਕਿ ਅਗਰ ਪ੍ਰੈਜ਼ੀਡੈਂਟ ਟਰੰਪ ਆਪ ਦੀ ਕੈਂਡੀਡੇਸੀ ਦੀ ਅਨਾਉਂਸਮੈਂਟ ਕਰਦੇ ਆ ਉਹਨਾਂ ਨੂੰ ਬੀਟ ਕਰਨ ਲਈ ਸਭ ਤੋਂ ਬੈਸਟ ਕੈਂਡੀਡੇਟ ਹਲੇ ਵੀ ਪ੍ਰੈਜ਼ੀਡੈਂਟ ਬਾਈਡਨ ਹਨ ਇਨਫੈਕਟ ਡੈਮੋਕ੍ਰੈਟਿਕ ਪਾਰਟੀ ਦੇ ਵਿੱਚ ਇਹ ਵੀ ਇੱਕ ਸੋਚ ਹੈਗੀ ਕਿ ਅਗਰ ਪ੍ਰੈਜ਼ੀਡੈਂਟ ਟਰੰਪ ਦੀ ਜਾਂ ਕੋਈ ਹੋਰ ਵੀ ਕੈਂਡੀਡੇਟ ਅੱਗੇ ਆਉਂਦਾ ਭਾਵੇਂ ਉਹ ਰੌਨ ਡਿਸੈਂਟਿਸ ਹੋ ਜਾਂ ਕੋਈ ਵੀ ਹੋਰ ਹੋਏ ਦੈਟ ਫਿਰ ਵੀ ਪ੍ਰੈਜ਼ੀਡੈਂਟ ਬਾਈਡਨ ਹੀ ਬੈਸਟ ਕੈਂਡੀਡੇਟ ਹਨ ਡੈਮੋਕ੍ਰੈਟਸ ਨੂੰ ਇੱਕ ਵਾਰੀ ਫਿਰ ਵਾਈਟ ਹਾਊਸ ਸਿਕਿਉਰ ਕਰਨ ਲਈ ਐਂਡ ਸਪੈਸ਼ਲੀ ਜੋ ਮਿਡਲ ਅਮਰੀਕਾ ਹੈ ਮਿਡ ਵੈਸਟ ਰਸਟ ਬੈਲਟ ਸਟੇਟਸ ਵਿਸਕਾਂਸਿਨ ਮਿਸ਼ੀਗਨ ਓਹਾਇਓ ਇਹ ਜੋ ਸਟੇਟਸ ਹਨ ਜੋ ਕਿ ਇਹੋ ਜਿਹੇ ਵੱਡੇ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨਸ ਦੇ ਵਿੱਚ ਸਵਿੰਗ ਸਟੇਟਸ ਮੰਨੀਆਂ ਜਾਂਦੀਆਂ ਕਾਫੀ ਮਾਇਨੇ ਰੱਖਦੀਆਂ ਇਲੈਕਟੋਰਲ ਕਾਲਜ ਦੇ ਕਾਊਂਟ ਦੇ ਵਿੱਚ ਇਨ ਸਟੇਟਸ ਦੇ ਵਿੱਚ ਪ੍ਰੈਜ਼ੀਡੈਂਟ ਬਾਈਡਨ ਫਿਰ ਵੀ ਜ਼ਿਆਦਾ ਪੋਪੂਲਰ ਹਨ ਐਂਡ ਅਗਰ ਕੰਪੀਟੀਸ਼ਨ ਬਾਈਡਨ ਔਰ ਟਰੰਪ ਦਾ ਇੱਕ ਵਾਰੀ ਫਿਰ ਬਣਦਾ ਹੈ ਡੈਮੋਕ੍ਰੈਟਸ ਨੂੰ ਉਮੀਦ ਹੈ ਯਕੀਨ ਹੈ
ਕਿ ਪ੍ਰੈਜ਼ੀਡੈਂਟ ਬਾਈਡਨ ਸਭ ਤੋਂ ਬੈਸਟ ਕੈਂਡੀਡੇਟ ਹੋਣਗੇ ਪਾਰਟੀ ਨੂੰ ਰੈਪਰੈਜ਼ੈਂਟ ਕਰਨ ਲਈ। ਸੋ ਕਾਫੀ ਇੰਟਰਸਟਿੰਗ ਸਿਚੁਏਸ਼ਨ ਡਿਵੈਲਪ ਹੋ ਰਹੀ ਹੈ ਦੋਨੋਂ ਪਾਰਟੀਜ਼ ਦੇ ਵਿੱਚ ਇਸ ਵੇਲੇ। ਲੀਡਰਸ਼ਿਪ ਕ੍ਰਾਈਸਿਸ ਤਾਂ ਤੁਸੀਂ ਕਹਿ ਹੀ ਸਕਦੇ ਹੋ, ਭਾਵੇਂ ਉਹ ਮਹਿਸੂਸ ਕਰਨ ਜਾਂ ਨਾ ਕਰਨ, ਵੋਟਰਸ ਇਹ ਫॉर श्योर महसूस कर रहे हैं कि दोनों लीडर्स भावें वो ऑफिशियल होन या अनऑफिशियल होन, वोटर्स इन्ने कोई ज़्यादा एक्साइटेड नहीं हैगे, इन्ने कोई वड्डी सपोर्ट नहीं विखा रहे इस वेले दोनों कैंडिडेट्स लिए या पोटेंशियल कैंडिडेट्स लिए आने वाले प्रेजिडेंशियल इलैक्शन दे विच। एंड वंस अगैन इत्थे ये नोट करना बहुत ज़रूरी है कि अगर ਇਹੋ जी सिचुएशन बनती है कि प्रेजिडेंट बाइडन नहीं रन करते या पिछे हट जाते हैं आप दी इस इनकम्बेंट सीट तो इनकम्बेंट जो कैंडिडेट्स होंगे है, अगर वो एक सीट नू ऑलरेडी होल्ड करते हैं, वो इनकम्बेंसी नू अगे लैके जाते हैं दूजी टर्म लिए प्रेजिडेंशियल इलैक्शनस दे विच। यूनाइटेड स्टेट्स की हिस्टरी दे विच कदी नहीं इस तरह होया कि एक इनकम्बेंट प्रेजिडेंट ने अगर वो जिंदा होए उन्हें आप दे री-इलैक्शन तो बाय चॉइस रिज़ाइन किया होए। इट्स नैवर हैपन बिफोर। सो ये जो सिचुएशन डिवेलप हो रही है डेमोक्रेटिक पार्टी दे विच बहुत यूनीक है। ऑफ कोर्स रिपब्लिकन पार्टी दे विच प्रेजिडेंट ट्रंप नूं लैके हर एक ही सिचुएशन यूनीक पाई जा रही है। बट इन सारी चीज़ों बारे अज गल करांगे, साडे नाल पोलिटिकल कॉरस्पॉन्डेंट भी जुड़े इन चीज़ों नूं थोड़ा जिहा होर समझण लई। सो तुसीं भी इस तरह जुड़े रहो। ब्रेक लई इत्थे रुकदे हां, कन्वरसेशन जारी रहेगी ब्रेक तो उस पार। ब्रेक तो बाद सानू स्वागत करते हैं। तुसीं वेख रहे हो प्रोग्राम अज दा मुद्दा। यूनाइटेड स्टेट्स दे विच एक खास करके जो वड्डी दो पार्टीज़ हैगियां इत्थे डेमोक्रेट्स एंड रिपब्लिकन्स, दोनों पार्टीज़ दे विच एक लीडरशिप क्राइसिस इस वेले प्ले आउट हो रही है। भावें वो डेमोक्रेटिक वोटर्स दा रीसेंट पोल जो सानू दसदा है कि 64% डेमोक्रेटिक वोटर्स नहीं प्रेजिडेंट बाइडन नू 24 दी रन विच वेखना चाहते, या दूजे पास्यों एक रीसेंट वड्डा पोल जो सानू ये दसदा है कि अद्धेक रिपब्लिकन वोटर्स प्रेजिडेंट ट्रंप तो पिछे हट रहे हैं। दोनों पार्टीज़ दे वड्डे लीडर्स इस वेले वोटर्स नू इंस्पायर नहीं कर रहे। सो 2024 दी प्रेजिडेंशियल इलैक्शन नू लैके एक बहुत वड्डा क्वेश्चन मार्क बनया होया है दोनों पार्टीज़ लिए कि अगे किस तरह वधना है। इन चीज़ों नू समझण लई, डिस्कस करन लई साडे नाल अज शाम दे साडे गेस्ट जुड़े हरजोत सिंह, पोलिटिकल कॉरस्पॉन्डेंट। Harjot, welcome to the program. It's so good to have you. ਉੱਦਾਂ ਤਾਂ ਸਾਡੇ viewers normally ਤੁਹਾਡੇ ਨਾਲ the way forward program ਤੇ ਜੁੜਦੇ ਆ, but I'm glad you're joining us today in this program because ਜੋ ਇਸ ਵੇਲੇ situation develop ਹੋ ਰਹੀ ਹੈ दोनों parties ਦੇ ਵਿੱਚ, this is kind of a unique situation, right? I was researching on President Biden ਦੀ ਜੋ ਇਸ ਵੇਲੇ ਸਥਿਤੀ ਬਣੀ ਹੋਈ ਹੈ where 64% of these voters, Democratic voters, नहीं चाहते कि वो फिर रन करन। You know, in the event, hypothetically speaking, अगर President Biden नहीं रन कर दे, I think he'll be the only president incumbent जो दूजी टर्म ਲਈ आप दी मर्जी दे नाल पिछे हटदे है। I don't think that's ever happened in the United States' entire presidential history. So definitely ये बहुत एक unique time हैगा। Let's talk about that first, right? Because this is a big number, 64%. ਇਹਦੀ significance and ਇਹ ਜੋ lack of confidence voters President Biden ਦੇ ਵਿੱਚ ਮਹਿਸੂਸ ਕਰ ਰਹੇ ਹੈ, ਉਹਨਾਂ ਦੀ ਆਪਣੀ ਪਾਰਟੀ ਦੇ voters ਜੋ ਮਹਿਸੂਸ ਕਰ ਰਹੇ ਹੈ, ਉਹਦੀ ਕੀ ਅਹਿਮੀਅਤ ਹੈਗੀ ਤੁਹਾਡੇ ਵਿਚਾਰ ਦੇ ਵਿੱਚ? ਅਸ਼ਮੀਤਾ, ਇਸ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਜਿਹੜੀ ਪਾਰਟੀ ਹੈਗੀ ਹੈ, ਪਾਰਟੀ ਰੈਂਕ ਐਂਡ ਫਾਈਲ ਜਿਹੜੀ ਵੀ ਹੈਗੀ ਹੈ, they don't feel very confident in the leadership of Joe Biden. ਔਰ ਉਹਨਾਂ ਦੇ ਕੀ ਚਾਂਸਸ 2024 ਵਿੱਚ ਰਾਂਗੇ ਉਸ ਤੋਂ ਬਹੁਤ ਜ਼ਿਆਦਾ ਕੌਨਫੀਡੈਂਟ ਫੀਲ ਨਹੀਂ ਕਰਦੇ। ਇਸ ਦੇ ਵਿੱਚ ਉਹਨਾਂ ਦਾ ਏਜ ਇੱਕ ਫੈਕਟਰ ਹੈਗੀ ਹੈ। ਪਿਛਲੇ 2 ਸਾਲ ਵਿੱਚ ਜੋ ਉਹਨਾਂ ਦੀ ਪਰਫਾਰਮੈਂਸ ਰਹੀ ਹੈ, ਅਫਗਾਨਿਸਤਾਨ ਵਿੱਚ ਜਦ ਉਹਨਾਂ ਨੇ ਵਿਡਰॉ ਕੀਤਾ ਉਸ ਤੋਂ ਬਾਅਦ ਇੱਕ ਇੱਕ ਵਾਰ ਫੇਲੀਅਰ ਜਿਹਾ ਸਾਹਮਣੇ ਆਇਆ ਹੈ ਜਿਸ ਤੋਂ ਹਾਲੇ ਤੱਕ ਉਹ ਪੂਰੀ ਤਰ੍ਹਾਂ ਰਿਕਵਰ ਨਹੀਂ ਕਰ ਪਾਏ। ਉਹ ਜਿਹੜਾ ਮੋਮੈਂਟਮ ਉਹਨਾਂ ਨੇ ਲੂਜ਼ ਕੀਤਾ ਹੈ ਉਹ ਹਾਲੇ ਵੀ ਚੱਲਦਾ ਪਿਆ ਹੈ। ਜੂਨ ਵਿੱਚ ਬਹੁਤ ਵੱਡੀਆਂ 3 ਸਿਗਨੀਫਿਕੈਂਟ ਰੂਲਿੰਗਸ ਆਈਆਂ ਸੁਪਰੀਮ ਕੋਰਟ ਦੀਆਂ,
जिसने पुराना एक रो वर्सेस वेड एज यू नो 50 ਸਾਲ ਦਾ ਲਾਅ ਸੀਗਾ ਜਿਹੜਾ ਐਬੋਰਸ਼ਨ ਰਾਈਟਸ ਦਿੰਦਾ ਸੀਗਾ ਵਿਮਨ ਨੂੰ ਇਸ ਕੰਟਰੀ ਵਿੱਚ ਉਸ ਨੂੰ ਓਵਰਟਰਨ ਕੀਤਾ ਗਿਆ। ਇੱਕ 100 ਸਾਲ ਤੋਂ ਪੁਰਾਣਾ ਲਾਅ ਹੈਗਾ ਗਨ ਕੰਟਰੋਲ ਦਾ ਨਿਊਯਾਰਕ ਵਿੱਚ, ਉਸ ਨੂੰ ਓਵਰਟਰਨ ਕੀਤਾ ਗਿਆ। ਔਰ ਇੱਕ EPA ਦੇ ਅਗੇਂਸਟ ਬੜੀ ਇੰਪੋਰਟੈਂਟ ਜਜਮੈਂਟ ਜਿਸ ਦੇ ਇੰਨੇ ਜ਼ਿਆਦਾ ਰੈਮੀਫਿਕੇਸ਼ਨਸ ਹੈਗੇ ਕਿ ਜਿਹੜੀ ਫੈਡਰਲ ਗਵਰਨਮੈਂਟ ਦੀ ਟੋਟਲ ਪਾਵਰ ਨੂੰ ਐਗਜ਼ੀਕਿਊਟ ਕਰਨ ਦਾ ਜਿਹੜਾ ਮੈਕੈਨਿਜ਼ਮ ਹੈ ਉਹ ਅਪਸਾਈਡ ਡਾਊਨ ਕੀਤਾ ਜਾ ਸਕਦਾ ਹੈ। ਇੰਨੀ ਇੰਪੋਰਟੈਂਟ ਔਰ ਸਿਗਨੀਫਿਕੈਂਟ ਜਿਹੜਾ ਉਹ ਡਿਸੀਜਨ ਹੈ। ਇਨ ਤਿੰਨਾਂ ਦੇ ਅਗੇਂਸਟ ਹਾਲੇ ਤੱਕ ਪ੍ਰੈਜ਼ੀਡੈਂਟ ਬਾਈਡਨ ਦਾ ਕੋਈ ਬਹੁਤ ਜ਼ਿਆਦਾ ਜਿਹਨੂੰ ਆਪਾਂ ਕਹਿੰਦੇ ਹਾਂ ਪੰਜਾਬੀ ਦੰਦਾਂ ਵਾਲਾ ਕੋਈ ਐਗਜ਼ੀਕਿਊਟਿਵ ਐਕਸ਼ਨ ਨਹੀਂ ਆਇਆ। ਹੀ ਹੈਜ਼ ਡਨ ਸਮਥਿੰਗ ਔਨ ਫਰਾਈਡੇ ਬਟ the people are not happy with it। ਜੋ ਵੀ ਉਹਨਾਂ ਨੇ ਅਬੋਰਸ਼ਨ ਵਾਸਤੇ ਕੀਤਾ ਹੈ people were thinking ਕਿ ਜਿਹੜੇ ਫੈਡਰਲ ਲੈਂਡਸ ਹੈਗੇ ਉੱਥੇ ਅਲਾਉ ਕਰਾਂਗੇ ਕਿ ਅਬੋਰਸ਼ਨ ਕੀਤਾ ਜਾਏ। whatever he could do ਫੈਡਰਲ EMPLOYEES ਵਾਸਤੇ he could have done something। ਹਾਲੇ ਤੱਕ ਉਹਨਾਂ ਨੇ ਕੋਈ ਐਸਾ ਸਟੈਪ ਇੰਪੋਰਟੈਂਟ ਨਹੀਂ ਲਿੱਤਾ ਹੈ। ਇਸ ਕਰਕੇ ਲੋਕੀ ਉਹਨਾਂ ਵਿੱਚ ਬਹੁਤ ਜ਼ਿਆਦਾ ਕੌਨਫੀਡੈਂਸ ਫੀਲ ਨਹੀਂ ਕਰ ਰਹੇ। ਬਟ ਐਟ ਦ ਸੇਮ ਟਾਈਮ ਉਹਨਾਂ ਦੀ ਜੋ ਪੋਪੂਲੈਰਿਟੀ ਹੈਗੀ ਹੈ ਵਿਦ ਇਨ ਦ ਪਾਰਟੀ that still stays at 80%, right? And ਜਦ ਪ੍ਰੈਜ਼ੀਡੈਂਟ ਟਰੰਪ ਦੇ ਕੰਪੀਟੀਸ਼ਨ ਵਿੱਚ ਕਿਸੇ ਵੀ ਕੈਂਡੀਡੇਟ ਨੂੰ ਕੰਪੇਅਰ ਕੀਤਾ ਜਾਂਦਾ ਹੈ the candidate who scores the best against President Trump is still Joe Biden। You won't be surprised if he's the candidate in 2024। Absolutely। In fact, ਖਾਸ ਕਰਕੇ ਜੋ ਮਿਡਵੈਸਟ ਦੀ ਸਟੇਟਸ ਹਨ, ਰਸਟ ਬੈਲਟ ਸਟੇਟਸ ਜਿਨ੍ਹਾਂ ਨੂੰ ਸਵਿੰਗ ਸਟੇਟਸ ਕਿਹਾ ਜਾਂਦਾ ਹੈ, ਜਦੋਂ ਵੀ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨਸ ਹੁੰਦੇ ਹੈ ਇਲੈਕਟਰਲ ਕਾਲਜ ਦੇ ਕਾਫੀ ਵੱਡੇ ਇੰਪੈਕਟ ਇਹ ਸਟੇਟਸ ਕਰ ਸਕਦੀਆਂ ਓਵਰਆਲ ਇਲੈਕਸ਼ਨ ਦੀ ਆਊਟਕਮ ਤੇ। ਉਨ ਸਟੇਟਸ ਦੇ ਵਿੱਚ ਯੂ ਆਰ 100% ਰਾਈਟ, ਡੈਮੋਕ੍ਰੈਟਿਕ ਪਾਰਟੀ ਇਹ ਮਹਿਸੂਸ ਕਰਦੀ ਹੈ that Joe Biden is still the front runner। But I mean, let's take a step back, right? ਸਾਰਿਆਂ ਦਾ ਫੋਕਸ ਇਸ ਵੇਲੇ 2024 ਦੇ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਤੇ ਇੱਕਦਮ ਪੈ ਗਿਆ ਬਿਕਾਜ਼ both of these back-to-back polls coming out, January 6 ਦੀ ਹੀਅਰਿੰਗਸ ਚੱਲ ਰਹੀਆਂ। ਇਹ ਵੀ ਚਰਚਾ ਹੋ ਰਹੀ ਹੈ ਸ਼ਾਇਦ ਪ੍ਰੈਜ਼ੀਡੈਂਟ ਟਰੰਪ ਇੱਕ अर्ਲੀ ਅਨਾਊਂਸਮੈਂਟ ਕਰਨ ਬਿਕਾਜ਼ ਉਹਨਾਂ ਨੂੰ ਇੰਨੀ ਨੈਗੇਟਿਵ ਪ੍ਰੈਸ ਮਿਲ ਰਹੀ ਹੈ ਇਨ ਹੀਅਰਿੰਗਸ ਕਰਕੇ ਕਿ ਉਹ ਇੱਕ ਪ੍ਰੈਜ਼ੀਡੈਂਸ਼ੀਅਲ ਅਨਾਊਂਸਮੈਂਟ ਸਿਰਫ ਤੇ ਸਿਰਫ ਇਸੇ ਕਰਕੇ ਕਰ ਦੇਣ ਤਾਂ ਕਿ ਲੋਕੀ Jan 6 ਬਾਰੇ ਗੱਲ ਕਰਨਾ ਥੋੜਾ ਜਿਹਾ ਉਹ ਤੋਂ ਡਿਸਟਰੈਕਟ ਹੋਣ। ਸੋ ਦ presidential election is already in the news, but normally is timeline ਦੇ ਵਿੱਚ normally the July, the summer before midterms ਲੋਕਾਂ ਦਾ ਜ਼ਿਆਦਾਤਰ focus midterm elections ਤੇ ਹੁੰਦਾ ਹੈ। How do you think ਜੋ ਪ੍ਰੈਜ਼ੀਡੈਂਟ ਬਾਈਡਨ ਦੀ ਇਹ lack of confidence voters ਦੇ ਵਿੱਚ ਮਹਿਸੂਸ ਹੋ ਰਿਹਾ, right? Because there's how the party feels and there's how voters feel। ਇਹ ਦੋ ਵੱਖਰੀ ਚੀਜ਼ਾਂ ਡੈਮੋਕ੍ਰੈਟਿਕ ਸਾਈਡ ਤੋਂ ਇਸ ਵੇਲੇ ਵੇਖਣ ਨੂੰ ਮਿਲ ਰਹੀਆਂ। ਵੋਟਰਸ ਦਾ lack of confidence ਤੁਹਾਨੂੰ ਕੀ ਲੱਗਦਾ ਹੈ ਕਿ ਆਉਣ ਵਾਲੇ ਮਿਡ ਟਰਮਸ ਦੇ ਵਿੱਚ ਇਹਦਾ ਕੀ ਨਤੀਜਾ ਹੋਏਗਾ? Right now, Democrats have a majority in both Congress and the Senate। ਕੀ ਤੁਹਾਨੂੰ ਲੱਗਦਾ ਹੈ ਨਵੰਬਰ ਦੇ ਵਿੱਚ ਇਹ ਮੈਜੋਰਿਟੀ ਪਲਟੀ ਜਾ ਸਕਦੀ ਹੈ? ਪ੍ਰੈਜ਼ੀਡੈਂਟ ਬਾਈਡਨ ਦੀ ਪੋਪੂਲੈਰਿਟੀ ਇਹਦੇ ਵਿੱਚ ਪੋਜ਼ਿਟਿਵ ਜਾਂ ਨੈਗੇਟਿਵ ਇਮਪੈਕਟ ਰੱਖੂਗੀ? What are you thinking about the midterms? ਟ੍ਰੈਡੀਸ਼ਨਲੀ ਹਮੇਸ਼ਾ ਦੇਖਿਆ ਗਿਆ ਕਿ ਜਿਹੜੇ ਪਾਰਟੀ ਪਾਵਰ ਵਿੱਚ ਹੁੰਦੀ ਹੈ ਜਿਨ੍ਹਾਂ ਦਾ ਪ੍ਰੈਜ਼ੀਡੈਂਟ ਹੁੰਦਾ ਹੈ ਦੇ ਡੋਂਟ ਫੇਅਰ ਵੈਰੀ ਵੈਲ ਇਨ ਦ ਮਿਡ ਟਰਮਸ ਐਂਡ ਦਿਸ ਟਾਈਮ ਪਰਟੀਕੁਲਰਲੀ ਫੀਲ ਕੀਤਾ ਜਾ ਰਿਹਾ ਹੈ ਕਿ ਸ਼ਾਇਦ ਇਟ ਮਾਈਟ ਨਾਟ ਬੀ ਵੈਰੀ ਗੁੱਡ ਫॉर द ਡੈਮੋਕ੍ਰੈਟਸ। ਆਲਦੋ ਇਨ ਤਿੰਨ ਡਿਸੀਜਨਸ ਦੇ ਬਾਅਦ ਉਮੀਦ ਹੋਈ ਸੀ ਕਿ ਲੋਕ ਸ਼ਾਇਦ ਆਪਣੇ ਰਾਈਟਸ ਲਈ ਕੁਝ ਬਾਹਰ ਆਣਗੇ। they'll feel energized because they feel fundamentally challenged। It's a right that women have enjoyed for the last 50 years। It's very serious business। guns ਦਾ ਜਿਹੜਾ ਸੁਪਰੀਮ ਕੋਰਟ ਦੀ ਡਿਸੀਜਨ ਆਈ ਹੈ that's open carry ਜਿਸ ਤਰ੍ਹਾਂ ਸਾਊਥ ਦੇ ਕੁਝ ਸਟੇਟਸ ਚ ਹੁੰਦਾ it's going to happen all over the country। so people feel challenged, people feel threatened। ਤੇ ਉਸ ਵਾਸਤੇ ਵੀ ਵਰ ਹੋਪਿੰਗ ਕਿ ਲੋਕੀ ਕੁਝ ਐਨਰਜਾਈਜ਼ ਹੋਣਗੇ। ਹਾਲੇ ਤੱਕ ਕੋਈ ਐਸੀ ਮੂਵਮੈਂਟ ਨਜ਼ਰ ਨਹੀਂ ਆਈ ਹੈ ਬਟ ਇਫ ਦੈਟ ਹੈਪਨਸ that might change the tables। but ਉਮੀਦ ਇਹ ਕੀਤੀ ਜਾ ਰਹੀ ਹੈ ਕਿ ਸੈਨੇਟ ਨੂੰ ਸ਼ਾਇਦ ਡੈਮੋਕ੍ਰੈਟਸ ਹੋਲਡ ਕਰ ਲੈਣ। Congress, it's very likely that they'll lose their position whatever they have right now।
You know, it's so interesting, Harjot, that ਤੁਸੀਂ ਇਹ ਕਿਹਾ ਹੈ ਕਿ ਡੈਮੋਕ੍ਰੈਟਿਕ ਪਾਰਟੀ ਦੇ ਵਿੱਚ ਸ਼ਾਇਦ ਹੋਰ ਜਜ਼ਬਾ ਹੋਰ ਜੋਸ਼ ਆਊਗਾ ਬਿਕਾਜ਼ ਆਫ ਥੀਜ਼ ਰੀਸੈਂਟ ਲਾਸਿਸ, ਹੈ ਨਾ। ਇਹ ਬਹੁਤ ਸਿਗਨੀਫਿਕੈਂਟ ਕੁਝ ਵੱਡੀ ਬੈਕਵਰਡ ਸਟੈਪਸ ਪਾਰਟੀ ਦੇ ਪ੍ਰੋਗਰੈਸਿਵ ਵਿੰਗ ਦੇ ਮੁਤਾਬਿਕ ਲਿੱਤੇ ਗਏ ਹੈ। ਐਂਡ ਯੂ ਨੋ ਦੇਰ ਇਜ਼ ਹੋਪ ਪਾਰਟੀ ਦੇ ਵਿੱਚ ਉਮੀਦ ਹੈ ਡੈਮੋਕ੍ਰੈਟਿਕ ਸਾਈਡ ਤੇ ਕਿ ਵੋਟਰਸ ਹੋਰ ਐਨਰਜਾਈਜ਼ ਹੋ ਕੇ ਆਉਣ। ਬਟ ਦੂਜੇ ਪਾਸਿਓਂ ਜਦੋਂ ਅਸੀਂ ਰਿਪਬਲਿਕਨ ਕਮੈਂਟੇਟਰਸ ਐਂਡ ਸਪੋਰਟਰਸ ਦੇ ਨਾਲ ਗੱਲ ਕਰਦੇ ਹਾਂ, ਉਹਨਾਂ ਨੂੰ ਦੂਜੀ ਆਪੋਜ਼ਿਟ ਸਿਚੁਏਸ਼ਨ ਸਹੀ ਲੱਗਦੀ ਹੈ ਕਿ ਇਹ ਜੋ ਵੱਡੀ ਉਹਨਾਂ ਲਈ ਵਿਨਸ ਹੈਗੀਆਂ ਰਿਪਬਲਿਕਨ ਪਾਰਟੀ ਲਈ, ਕੰਜ਼ਰਵੇਟਿਵ ਏਜੰਡੇ ਲਈ ਜੋ ਇਹ ਵੱਡੀ ਜਿੱਤ ਰਹੀ ਹੈ, ਭਾਵੇਂ ਉਹ ਗਨ ਕੰਟਰੋਲ ਦੇ ਵਿੱਚ, ਰੀਪਰੋਡਕਟਿਵ ਰਾਈਟਸ ਦੇ ਵਿੱਚ, ਕਲਾਈਮੇਟ ਦੀ ਰੈਗੂਲੇਸ਼ਨ ਦੇ ਵਿੱਚ, ਇਨ ਸਾਰੀ ਚੀਜ਼ਾਂ ਨੂੰ ਲੈ ਕੇ, ਇਨਫੈਕਟ ਵੋਟਿੰਗ ਰਾਈਟਸ ਦੀ ਵੀ ਇੱਕ ਬਹੁਤ ਵੱਡੀ ਅਨਾਊਂਸਮੈਂਟ ਅਸੀਂ ਉਡੀਕ ਰਹੇ ਹਾਂ ਸੁਪਰੀਮ ਕੋਰਟ ਵੱਲੋਂ ਕਿ ਇਨ ਸਾਰੀ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ come November ਜੋ ਰਿਪਬਲਿਕਨ ਵੋਟਰਸ ਹਨ ਉਹ ਵੱਡੇ ਗਿਣਤੀ ਦੇ ਵਿੱਚ ਵੋਟ ਕਰਨ ਆਉਣਗੇ ਬਿਕਾਜ਼ ਦੇ ਆਰ ਨਾਓ ਈਵਨ ਮੋਰ ਕਨਵਿੰਸਡ ਕਿ ਉਹਨਾਂ ਦੀ ਪਾਰਟੀ ਆਪ ਦੇ ਵਾਅਦੇ ਪੂਰੇ ਕਰ ਪਾ ਰਹੀ ਕਿ ਜੋ ਚੀਜ਼ਾਂ ਰਿਪਬਲਿਕਨ ਪਾਰਟੀ ਲੀਡਰਸ ਨੇ ਕਿੰਨੇ ਸਾਲਾਂ ਤੋਂ ਉਹ ਪ੍ਰੋਮਿਸ ਕਰ ਰਹੇ ਉਹ ਐਤਕੀ ਫਾਈਨਲੀ ਪੂਰੀ ਕੀਤੀਆਂ ਗਈਆਂ ਕਿ ਇਸ ਸਾਲ ਸਾਨੂੰ ਸ਼ਾਇਦ ਰਿਪਬਲਿਕਨ ਸਾਈਡ ਤੇ ਜ਼ਿਆਦਾ ਜੋਸ਼ ਮਹਿਸੂਸ ਹੋਏ ਜਦੋਂ ਅਸੀਂ ਵੋਟਿੰਗ ਦੀ ਗੱਲ ਕਰਦੇ ਹਾਂ। ਸੋ ਆਈ ਵਾਂਟ ਟੂ ਟਾਕ ਅ ਲਿਟਲ ਬਿਟ ਅਬਾਊਟ ਦ ਰਿਪਬਲਿਕਨ ਸਾਈਡ ਆਫ ਦਿਸ ਕਨਵਰਸੇਸ਼ਨ ਐਂਡ ਪ੍ਰੈਜ਼ੀਡੈਂਟ ਟਰੰਪ ਦੇ ਨਾਲ ਕੀ ਕੁਝ ਖਬਰਾਂ ਸੁਣਨ ਨੂੰ ਮਿਲ ਰਹੀਆਂ। ਤੇ ਇੱਕ ਛੋਟੀ ਜਿਹੀ ਬ੍ਰੇਕ ਦਾ ਸਮਾਂ ਆ ਗਿਆ। ਹਰਜੋਤ ਸਿੰਘ ਪੋਲੀਟੀਕਲ ਕੋਰਸਪੋਂਡੈਂਟ, ਡੋਂਟ ਗੋ ਐਨੀਵੇਅਰ। ਵਿਊਅਰਸ ਤੁਸੀਂ ਵੀ ਸਾਡੇ ਨਾਲ ਇਸ ਤਰ੍ਹਾਂ ਜੁੜੇ ਰਹੋ। ਪ੍ਰੈਜ਼ੀਡੈਂਟ ਟਰੰਪ ਕੀ ਅਰਲੀ ਅਨਾਊਂਸਮੈਂਟ ਕਰਨਗੇ ਜਾਂ ਕੋਈ ਹੋਰ ਚੈਲੰਜਰ ਰਿਪਬਲਿਕਨ ਪਾਰਟੀ ਵਿੱਚੋਂ ਅੱਗੇ ਆਊਗਾ, ਉਹਦੀ ਗੱਲ ਕਰਾਂਗੇ ਬ੍ਰੇਕ ਤੋਂ ਉਸ ਪਾਰ। ਬ੍ਰੇਕ ਤੋਂ ਬਾਅਦ ਮੁੜ ਹਾਜ਼ਰ ਹੋਏ ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ। ਪ੍ਰੈਜ਼ੀਡੈਂਟ ਟਰੰਪ ਕੀ ਇੱਕ ਵਾਰੀ ਫਿਰ ਉਹ ਪ੍ਰੈਜ਼ੀਡੈਂਟ ਦੇ ਟਾਈਟਲ ਲਈ ਲੜਨ ਲਈ ਤਿਆਰੀ ਕਰ ਰਹੇ ਹੈ ਜਾਂ ਜਿਸ ਤਰ੍ਹਾਂ ਪੋਲਿੰਗ ਦੱਸਦੀ ਹੈ ਕਿ ਫਲੋਰੀਡਾ ਗਵਰਨਰ ਰੌਨ ਡਿਸੈਂਟਿਸ ਇਸ ਪੋਜੀਸ਼ਨ ਲਈ ਆਪ ਦੀ ਅਨਾਊਂਸਮੈਂਟ ਕਰਨਗੇ। ਇਟਸ ਸਟਿਲ ਅਰਲੀ, ਹਲੇ ਮਿਡ ਟਰਮਸ ਨਹੀਂ ਆਏ। ਨਵੰਬਰ ਦੇ ਇਲੈਕਸ਼ਨਸ ਬਾਰੇ ਕਿੰਨੀ ਚਰਚਾ ਕਰਨੀ ਬਣਦੀ ਹੈ ਬਟ ਆਫ ਕੋਰਸ ਇਸ ਸਾਲ ਸਾਰੀ ਚੀਜ਼ਾਂ ਥੋੜ੍ਹੀ ਅਬ ਨਾਰਮਲ ਜੀ ਹੋ ਰਹੀਆਂ। ਇਹਨਾਂ ਨੂੰ ਸਮਝਣ ਲਈ ਇਹਦੇ ਬਾਰੇ ਡਿਸਕਸ਼ਨ ਕਰਨ ਲਈ ਸਾਡੇ ਨਾਲ ਜੁੜੇ ਹਨ ਹਰਜੋਤ ਸਿੰਘ, ਪੋਲੀਟੀਕਲ ਕੋਰਸਪੋਂਡੈਂਟ। ਹਰਜੋਤ, ਵੈਲਕਮ ਬੈਕ ਟੂ ਦ ਸ਼ੋ। ਯੂ ਨੋ ਨਾਰਮਲੀ the way forward ਦੇ ਵਿੱਚ ਤੁਸੀਂ ਇਨ ਚੀਜ਼ਾਂ ਨੂੰ ਡਿਸਕਸ ਕਰਦੇ ਹੋ ਬਟ ਅੱਜ ਇੰਨੀ ਵੱਡੀ ਬੈਕ ਟੂ ਬੈਕ ਹੈਡਲਾਈਨ ਸੁਣਨ ਨੂੰ ਮਿਲੀਆਂ। ਕੱਲ ਪ੍ਰੈਜ਼ੀਡੈਂਟ ਬਾਈਡਨ ਦੀ ਅਪਰੂਵਲ ਰੇਟਿੰਗ ਨੂੰ ਲੈ ਕੇ, ਅੱਜ ਫਾਰਮਰ ਪ੍ਰੈਜ਼ੀਡੈਂਟ ਟਰੰਪ ਦੀ ਪੋਪੂਲੈਰਿਟੀ ਨੂੰ ਲੈ ਕੇ that I'm really glad ਕਿ ਤੁਸੀਂ ਸਾਡੇ ਨਾਲ ਜੁੜ ਕੇ ਇਨ ਚੀਜ਼ਾਂ ਨੂੰ ਥੋੜ੍ਹਾ ਜਿਹਾ ਡਾਇਸੈਕਟ ਕਰ ਰਹੇ ਹੋ। So the big poll conducted ਜਿਹਦੇ ਬਾਰੇ ਅੱਜ ਹੈਡਲਾਈਨਸ ਵੇਖਣ ਨੂੰ ਮਿਲੀਆਂ ਸੈਜ਼ ਦੈਟ ਰਿਪਬਲਿਕਨ ਪਾਰਟੀ ਦੇ ਲਗਭਗ ਅੱਧੇ ਵੋਟਰਸ ਪ੍ਰੈਜ਼ੀਡੈਂਟ ਟਰੰਪ ਤੋਂ ਪਿੱਛੇ ਹਟ ਰਹੇ। ਇਨ ਫੈਕਟ ਦੇਰ ਇਜ਼ ਵਨ ਗਰੁੱਪ, ਇੱਕ ਕੰਜ਼ਰਵੇਟਿਵ ਸੁਪਰ ਪੈਕ ਗਰੁੱਪ ਹੈਗਾ ਜਿਹਨੇ ਪਬਲਿਕਲੀ ਅਨਾਊਂਸ ਕੀਤਾ ਕਿ ਉਹ $10 ਮਿਲੀਅਨ ਖਰਚਣ ਲਈ ਤਿਆਰ ਹਨ ਉਨ ਕੈਂਡੀਡੇਟਸ ਨੂੰ ਅੱਗੇ ਲੈ ਕੇ ਆਉਣ ਲਈ ਜੋ ਪ੍ਰੈਜ਼ੀਡੈਂਟ ਟਰੰਪ ਦੀ ਉਸ ਇਲੈਕਸ਼ਨ ਫਰਾਡ ਥਿਊਰੀ ਦੇ ਨਾਲ ਨਹੀਂ ਜੁੜੇ ਹੋਏ, ਨਹੀਂ ਸਹਿਮਤੀ ਰੱਖਦੇ, ਨਹੀਂ ਅਗਰੀ ਕਰਦੇ। ਟ੍ਰੈਡੀਸ਼ਨਲ ਕੰਜ਼ਰਵੇਟਿਜ਼ਮ ਰਿਪਬਲਿਕਨਿਜ਼ਮ ਨੂੰ ਅੱਗੇ ਲੈ ਕੇ ਆਉਣ ਲਈ ਇਹ ਸੁਪਰ ਪੈਕ $10 ਮਿਲੀਅਨ ਸਪੈਂਡ ਕਰਨ ਨੂੰ ਤਿਆਰ ਹੈ ਜਿਹਦੇ ਵਿੱਚ 6 ਮਿਲੀਅਨ ਆਲਰੇਡੀ ਉਹਨਾਂ ਨੇ ਇਕੱਠਾ ਕਰ ਲਿਆ। So this is the kind of conflict ਅਸੀਂ ਕਹਿ ਸਕਦੇ ਹਾਂ ਜੋ ਕਿ ਰਿਪਬਲਿਕਨ ਪਾਰਟੀ ਦੇ ਵਿੱਚ ਮਹਿਸੂਸ ਹੋ ਰਹੀ ਹੈ versus some of the voters, ਖਾਸ ਕਰਕੇ ਜੋ uneducated, I wouldn't say uneducated, college degree ਨਹੀਂ ਰੱਖਣ ਵਾਲੇ ਰਿਪਬਲਿਕਨ ਵੋਟਰਸ 64% ਪ੍ਰੈਜ਼ੀਡੈਂਟ ਟਰੰਪ ਨੂੰ ਹਲੇ ਵੀ ਸਪੋਰਟ ਕਰਦੇ ਹੈ। So these numbers are very interesting. ਤੁਹਾਨੂੰ ਕੀ ਲੱਗਦਾ ਹੈ ਕਿ ਰਿਪਬਲਿਕਨ ਪਾਰਟੀ ਐਜ਼ ਅ ਪਾਰਟੀ ਕਿਸ ਡਾਇਰੈਕਸ਼ਨ ਦੇ ਵਿੱਚ ਜ਼ਿਆਦਾ ਜਾ ਰਹੀ ਹੈ ਇਸ ਵੇਲੇ? ਉਨ ਵੋਟਰਸ ਦੀ ਡਾਇਰੈਕਸ਼ਨ ਨੂੰ ਫੋਲੋ ਕਰ ਰਹੀ ਹੈ ਜੋ ਹਲੇ ਵੀ ਓਵਰਵੈਲਮਿੰਗਲੀ ਪ੍ਰੈਜ਼ੀਡੈਂਟ ਟਰੰਪ ਦੇ ਨਾਲ ਜੁੜੇ ਹੋਏ ਹੈ ਜਾਂ ਪਾਰਟੀ ਦੇ ਵਿੱਚ ਜੋ ਕੁਝ ਗਰੁੱਪਸ ਪ੍ਰੈਜ਼ੀਡੈਂਟ ਟਰੰਪ ਤੋਂ ਜਿੰਨੀ ਦੂਰ ਦੌੜ ਸਕਦੇ ਹੈ ਉਹ ਦੌੜਨ ਦੀ ਕੋਸ਼ਿਸ਼ ਕਰ ਰਹੇ ਉਹਨਾਂ ਦੀ ਡਾਇਰੈਕਸ਼ਨ ਵਿੱਚ ਜਾ ਰਹੇ? What do you think about that? Oh, your sound.
ਜਿਹੜੀ president There we go. Hanji. see Ashmita, can you hear me? I'm sorry. Yes, I can hear you. President Trump ਸ਼ੁਰੂ ਤੋਂ ਇੱਕ ਬੜੇ divisive figure ਰਹੇ ਨੇ ਜੀ। even within the party ਪਹਿਲੇ ਵੀ ਉਹਨਾਂ ਦੀ ਬੜੀ ਜ਼ਿਆਦਾ opposition ਸੀਗੀ ਇੱਕ ਪ੍ਰੋਜੈਕਟ ਕਰਕੇ ਗਰੁੱਪ ਸੀਗਾ ਜਿਸ ਨੂੰ ਤੁਸੀਂ ਬੜੇ ਐਕਟਿਵ ਸੀਗੇ ਦੇ ਵਰ ਵੈਲ ਫੰਡਡ ਉਹਨਾਂ ਕੋਲ ਇੰਟੈਲੀਜੈਂਸੀਆ ਸੀਗਾ ਰਿਪਬਲਿਕਨ ਪਾਰਟੀ ਦਾ ਲਾਇਰਸ ਐਂਡ एवरीवन ਔਰ ਉਹਨਾਂ ਨੇ ਬੜਾ ਰੋਬਸਟ ਆਪੋਜੀਸ਼ਨ ਹਮੇਸ਼ਾ ਕੀਤੀ ਪ੍ਰੈਜ਼ੀਡੈਂਟ ਟਰੰਪ ਦੀ ਬਟ ਇਟ ਡਿਡ ਨਾਟ ਸਟਿਕ ਰਾਈਟ ਉੱਦਾਂ ਹੀ ਐਜ਼ ਵੀ ਸਪੀਕ ਇਸ ਵੇਲੇ ਤੱਕ ਪ੍ਰੈਜ਼ੀਡੈਂਟ ਟਰੰਪ ਦੀ ਜਿਹੜੀ ਸਪੋਰਟ ਹੈਗੀ ਹੈ ਉਹ ਬਰਕਰਾਰ ਹੈ although there are a lot of people who say ਕਿ ਯਾਰ 2020 ਦਾ ਰੋਲਾ ਛੱਡੋ ਹੁਣ ਅੱਗੇ ਵਧੋ but people don't forget people have a feeling ਕਿ ਬਈ economy ਬਹੁਤ ਵਧੀਆ ਸੀਗੀ ਪ੍ਰੈਜ਼ੀਡੈਂਟ ਟਰੰਪ ਦੇ ਅੰਡਰ ਜੋ ਕੁਝ ਕੀਤਾ ਇਹਨਾਂ ਨੇ he is just being victimized and ਬਹੁਤ ਜ਼ਿਆਦਾ ਇੰਪੋਰਟੈਂਟ ਫੈਕਟਰ ਤੁਹਾਨੂੰ ਮੈਂ ਆਪਾਂ ਪਹਿਲੇ ਵੀ ਇਸ ਸ਼ੋਅ ਤੇ ਗੱਲ ਕੀਤੀ ਸੀਗੀ ਉਹ ਹੁੰਦਾ ਹਮੇਸ਼ਾ ਮਿਡ ਟਰਮ ਉਹਨਾਂ ਦੇ ਜਿਹੜੇ ਬੈਕ ਕੈਂਡੀਡੇਟਸ ਹਨ ਉਹ ਕਿਹਦਾ ਪਰਫਾਰਮ ਕਰਦੇ ਹਨ ਇਹ ਸਾਨੂੰ ਪਤਾ ਚੱਲੇਗਾ ਨਵੰਬਰ ਵਿੱਚ ਔਰ ਉਸ ਦਿਨ ਪਤਾ ਚੱਲੇਗਾ ਕਿ ਪ੍ਰੈਜ਼ੀਡੈਂਟ ਟਰੰਪ ਦਾ ਕੀ ਫਿਊਚਰ ਹੈਗਾ ਪ੍ਰੈਜ਼ੀਡੈਂਟ ਟਰੰਪ ਇਸ ਚੀਜ਼ ਨੂੰ ਸਮਝਦੇ ਨੇ ਇਸ ਕਰਕੇ ਉਹ ਆਲਰੇਡੀ ਐਕਟਿਵ ਹੋ ਰੱਖੇ ਨੇ ਉਹਨਾਂ ਨੂੰ ਲੱਗਦਾ ਕਿ ਹੋ ਸਕਦਾ ਹੈ ਡਾਊਨ ਦ ਲਾਈਨ ਮੇਰਾ ਥੋੜਾ ਨਾਂ ਜਿਹੜਾ ਹੈ ਉਹ ਖਰਾਬ ਹੋਏ ਬਿਕੋਜ਼ ਆਫ ਥੀਸ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਿਹੜੀ ਕਮੇਟੀਜ਼ ਬੈਠੀ ਹੋਈ ਹੈ ਜਨਵਰੀ 6 ਵਾਲੀ ਐਂਡ ਮੇ ਬੀ ਦ ਇਲੈਕਸ਼ਨ ਐਜ਼ ਵੈਲ don't forget the most important factor at this stage is getting the funders ਜਿਹੜੇ donators donation ਦੇਣ ਵਾਲੇ ਬੰਦੇ ਹੁੰਦੇ ਨੇ ਪਾਰਟੀ ਵਿੱਚ ਕਿਸੇ ਵੀ ਕੈਂਡੀਡੇਟ ਦੇ ਪਿੱਛੇ ਉਹ ਇਸ ਵੇਲੇ ਦੇ ਅਰਾਊਂਡ ਆਪਣੀ ਜਿਹੜੀ ਸਪੋਰਟ ਹੈ ਉਹ ਡਿਕਲੇਅਰ ਕਰਨਾ ਸ਼ੁਰੂ ਕਰਦੇ ਨੇ ਦੈਟਸ ਦ ਰੀਜ਼ਨ ਪ੍ਰੈਜ਼ੀਡੈਂਟ ਟਰੰਪ ਜਿਹੜੇ ਉਹ ਜਲਦੀ ਕਰਦੇ ਪਏ ਕਿ ਕੋਈ ਲੋਕ ਆਪਣੀ ਜਿਹੜੀ ਸਪੋਰਟ ਹੈ ਉਹ ਡਿਸੈਂਟਿਸ ਵਾਸਤੇ ਡਿਕਲੇਅਰ ਨਾ ਕਰਨ ਕਿਸੇ ਹੋਰ ਵਾਸਤੇ ਡਿਕਲੇਅਰ ਨਾ ਕਰਨ ਕਿਉਂਕਿ ਹਾਲੀ ਵੀ ਰਿਪਬਲਿਕਨ ਪਾਰਟੀ ਦੀ ਪੋਜੀਸ਼ਨ ਇੱਦਾਂ ਹੈ that you cannot survive in the party by opposing Donald Trump. The Donald Trump agar ye keh rahe hain ki main khada they are not going to commit their money to someone else. If Donald Trump is quiet then they might go ahead and commit themselves to someone else. That's the reason he's coming out at this time. So Harjot, it's one thing ਕਿ ਅਸੀਂ ਨਵੰਬਰ ਦੇ ਇਲੈਕਸ਼ਨਸ ਦੇ ਵਿੱਚ ਥੋੜਾ ਜਿਹਾ ਸਾਨੂੰ ਇੱਕ ਅੰਦਾਜ਼ਾ ਹੋਏਗਾ ਕਿ ਓਵਰਆਲ ਵੋਟਰਸ ਕਿਸ ਸਾਈਡ ਨੂੰ ਜ਼ਿਆਦਾ ਸਪੋਰਟ ਕਰਦੇ ਉਨ ਕੈਂਡੀਡੇਟਸ ਨੂੰ ਜਿਨ੍ਹਾਂ ਨੂੰ ਪੱਕੇ ਤੌਰ 'ਤੇ ਪ੍ਰੈਜ਼ੀਡੈਂਟ ਟਰੰਪ ਦੀ ਇੰਡੋਰਸਮੈਂਟ ਮਿਲੀ ਹੋਈ ਹੈ ਕੀ ਰੇਸਿਸ ਦੇ ਵਿੱਚ ਜਾਂ ਉਨ ਕੈਂਡੀਡੇਟਸ ਨੂੰ ਜੋ ਆਪਣੇ ਆਪ ਨੂੰ ਵੱਖਰੇ ਤੌਰ 'ਤੇ ਰੈਪਰੈਜ਼ੈਂਟ ਕਰਦੇ ਹੈ ਨਾਟ ਐਂਟੀ ਟਰੰਪ ਬਟ ਜੋ ਉਹਨਾਂ ਦੀ ਕੁਛ ਵੱਡੇ ਐਲਾਨ ਹਨ ਭਾਵੇਂ ਉਹ ਇਲੈਕਸ਼ਨ ਫਰਾਡ ਜਾਂ 2020 ਦੇ ਕੀ ਕਿਸ ਤਰ੍ਹਾਂ ਉਹ ਇਲੈਕਸ਼ਨ ਕੰਡਕਟ ਕੀਤਾ ਗਿਆ ਜਾਂ ਹੀਅਰਿੰਗਸ ਨੂੰ ਲੈ ਕੇ ਜੋ ਵੀ ਤੁਸੀਂ ਕਹਿ ਲਓ ਉਨ ਚੀਜ਼ਾਂ ਤੋਂ ਉਹ ਨਹੀਂ ਐਗਰੀ ਕਰਦੇ ਅਗਰ ਉਹਨਾਂ ਦੀ ਜ਼ਿਆਦਾ ਜਿੱਤ ਹੁੰਦੀ ਹੈ I mean that is one litmus test but what about the die-hard Republicans ਉਹ ਇਸ ਵੇਲੇ ਉਨ ਵੋਟਰਸ ਨੂੰ ਕਿਸ ਤਰ੍ਹਾਂ ਹੈਂਡਲ ਕਰ ਰਹੇ ਹੈ ਜੋ ਇਹੋ ਜਿਹੇ ਪੋਲ ਦੇ ਵਿੱਚ ਅੱਗੇ ਆ ਕੇ ਕਹਿ ਰਹੇ ਹੈ ਕਿ ਸਾਨੂੰ ਟਰੰਪ ਨਹੀਂ ਚਾਹੀਦਾ ਐਂਡ ਦੈਟਸ ਰਫਲੀ ਹਾਫ ਦ ਪਾਰਟੀ ਹਾਫ ਦ ਰਿਪਬਲਿਕਨ ਵੋਟਰ ਬੇਸ ਜੋ ਐਟਲੀਸਟ ਇਸ ਪੋਲ ਦੇ ਵਿੱਚ ਸ਼ਾਮਿਲ ਹੋਇਆ ਉਹਨਾਂ ਨੇ ਇਹ ਜ਼ਾਹਿਰ ਕੀਤਾ ਕਿ ਸਾਨੂੰ ਪ੍ਰੈਜ਼ੀਡੈਂਟ ਟਰੰਪ ਨਹੀਂ ਚਾਹੀਦਾ ਜੋ ਪੋਲੀਟੀਸ਼ੀਅਨਸ ਡਾਈ ਹਾਰਡ ਤਰੀਕੇ ਦੇ ਨਾਲ ਜੁੜੇ ਹੋਏ ਆ ਪ੍ਰੈਜ਼ੀਡੈਂਟ ਟਰੰਪ ਦੇ ਨਾਲ ਉਹਨਾਂ ਦੇ ਸਿਰ 'ਤੇ ਆਪਦੀ ਕੈਂਪੇਨਸ ਰਨ ਕਰ ਰਹੇ ਮਿਡ ਟਰਮਸ ਲਈ ਤੁਹਾਨੂੰ ਲੱਗਦਾ ਹੈ ਕਿ ਉਹ ਇਸ ਵੋਟਰ ਬੇਸ ਨੂੰ ਇਗਨੋਰ ਕਰਨਗੇ ਜਾਂ ਇਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਕਨਵਿੰਸ ਕਰਨ ਦੀ ਜਾਂ ਇਹਨਾਂ ਦੀ ਸਪੋਰਟ ਲੈਣ ਦੀ ਕੋਸ਼ਿਸ਼ ਕਰਨਗੇ Aashmeeta, ਸਾਰੇ ਜਿਹੜੇ Republicans and even who've had full support of Trump, those who have won, have played it, ਕਹਿੰਦੇ ਨਾ walking on the thin blade, ਬੜੇ ਤਰੀਕੇ ਨਾਲ ਉਹਨਾਂ ਨੇ look at Dr. Oz, right? Yes. Trump spoke, but he never himself took any credit ki main Trump de naal I did not deny it also, he did not take his name also. The bade smartly sare run karte hain. The country has been that way for quite some time.
We don't know हाली भी कि किस तरफ जाएंगे. I'm telling you, it will be only after November that people are gonna either come out completely against him जी. or completely fall in line. और दोबारा पूरी तरह support करेंगे. We won't know anything at this stage. So, you know, it's often said ਕਿਹਾ ਜਾਂਦਾ ਹੈ ਕਿ ਪੋਲਿਟਿਕਸ ਦੇ ਵਿੱਚ ਪ੍ਰੈਡਿਕਸ਼ਨ ਕਰਨਾ ਵੈਦਰ ਨੂੰ ਪ੍ਰੈਡਿਕਟ ਕਰਨ ਜੋਗਾ ਹੈਗਾ ਕਿ ਜਿਸ ਤਰ੍ਹਾਂ Particularly when ਤੁਸੀਂ it comes to Trump. Yeah, comes to Trump. Exactly, right? ਕਿ ਤੁਸੀਂ ਭਾਵੇਂ ਜਿੰਨੇ ਮਰਜ਼ੀ ਸਾਇੰਟਿਸਟ ਹੋ ਤੁਹਾਡੇ ਕੋਲ ਜਿੰਨੇ ਮਰਜ਼ੀ ਡੇਟਾ ਜਾਂ ਟੂਲਸ ਹੋਣ sometimes the weather is just the weather, right? It is surprising. So I want to talk about Florida because Florida, the governor Ron DeSantis, you've mentioned him, we've been talking about him, बहुत popular ਤਰੀਕੇ ਦੇ ਨਾਲ ਅੱਗੇ ਆ ਰਹੇ ਹੈ. You know, within the party, ਜੋ ਜਿਸ ਤਰ੍ਹਾਂ ਤੁਸੀਂ ਕਿਹਾ rank and file, ਜੋ Republican Party leadership ਹੈਗੀ, how do they manage or balance ਇੱਕ ਪਾਸੇ ਪ੍ਰੈਜ਼ੀਡੈਂਟ ਟਰੰਪ ਦੀ ਪੋਪੂਲੈਰਿਟੀ ਜੋ ਡਿੱਗ ਰਹੀ ਹੈ ਦੂਜੇ ਪਾਸੇ ਰੌਨ ਡਿਸੈਂਟਿਸ ਦੀ ਪੋਪੂਲੈਰਿਟੀ ਜੋ ਵੱਧ ਰਹੀ ਹੈ how do they manage that in terms of the presidential election? See, President Trump, the replacement, and if President Trump doesn't run, it's going to be Ron DeSantis. He is the second most popular person in the party. Trump realizes that. You might have seen last week, उन्होंने थोड़ी जी approach की थी है, trying to declare him as his vice presidential candidate, कि we are going to run with him, right? But these Ron DeSantis एक बड़े ही सुलझे हुए smart politician हैगे. ਉਹਨਾਂ ਵਿੱਚ ਉਹ ਟਰੰਪ ਵਿੱਚ ਕਹਿੰਦੇ ਨੇ ਉਹਨਾਂ ਕੋਲ ਐਡਵਾਂਟੇਜ ਇਹ ਹੈ ਕਿ ਹੀ ਇਜ਼ ਜਸਟ ਐਜ਼ ਬਿਗਟਡ ਐਜ਼ ਟਰੰਪ ਹਰ ਚੀਜ਼ ਉਦਾਂ ਹੀ ਹੈ ਬਟ ਦ ਐਡਵਾਂਟੇਜ ਹੀ ਹੈਜ਼ ਇਜ਼ ਦੈਟ ਹੀ ਇਜ਼ ਸਮਾਰਟਰ ਦੈਨ ਟਰੰਪ he is a real smart politician he is taking his time he knows that ਮੈਨੂੰ ਇਸ ਵੇਲੇ ਕੋਈ ਟਰੰਪ ਦੇ wrong side ਤੇ ਖੜੀ ਹੋਣ ਦੀ ਲੋੜ ਨਹੀਂ ਹੈਗੀ ਹੈ ਔਰ ਮੈਨੂੰ ਪੂਰੀ ਤਰ੍ਹਾਂ ਕੋਡ ਡਾਊਨ ਕਰਨ ਦੀ ਲੋੜ ਵੀ ਨਹੀਂ ਹੈਗੀ ਹੈ he is taking his time he'll see what happens if Trump was to become unpopular or Trump ਜਿਹੜੇ ਹਨ ਅਗਰ ਉਹਨਾਂ ਦੇ ਕੋਈ ਅਗੇਂਸਟ ਐਦਾਂ ਦੀ ਕੋਈ ਰੂਲਿੰਗ ਆਂਦੀ ਹੈ ਜਾਂ ਕੋਈ ਐਸੀ ਡਿਵੈਲਪਮੈਂਟ ਹੁੰਦੀ ਹੈ in this 6 January committee which is a pretty serious business ਉਹ ਕੋਈ ਹਵਾਬਾਜ਼ੀ ਦਾ ਕੰਮ ਨਹੀਂ ਹੈ it's a pretty serious business ਅਗਰ ਕੋਈ ਵੀ ਐਦਾਂ ਦੀ ਗੱਲ ਆਂਦੀ ਹੈ the biggest beneficiary would be Ron DeSantis he would be the next candidate and he would be a tough candidate for the Democrats to beat. Yes, absolutely, and he's young. He has the advantage of age. जो इस वेले दोनों Biden and Trump कोल नहीं हैगी. You mentioned Jan 6th hearings. यही भी कहा जा रहा है शायद President Trump hearings करके एक early announcement करन. Do you see that happening ਤੁਹਾਨੂੰ ਲੱਗਦਾ ਹੈ because like you said normally November ਦੇ elections ਤੋਂ ਬਾਅਦ ਇਹੋ ਜਿਹੀ announcements ਸੁਣਨ ਨੂੰ ਮਿਲਦੀਆਂ do you think that there is any chance that President Trump ਅਗਰ ਉਹ run ਕਰਨਗੇ that he announces before November maybe in the next coming weeks or months because ਇਹ Jan 6 ਦੀ hearings ਜਦੋਂ ਵੀ ਹੁੰਦੀਆਂ the findings ਜੋ ਵੀ ਸਬੂਤ ਲੋਕਾਂ ਨਾਲ ਸ਼ੇਅਰ ਕੀਤੇ ਜਾਂਦੇ ਉਹ ਇੰਨੇ ਡੈਮਨਿੰਗ ਅੱਗੇ ਆ ਰਹੇ ਹੈ ਭਾਵੇਂ ਉਹਨਾਂ ਦੇ ਆਪਣੇ ਚੀਫ ਆਫ ਸਟਾਫ ਹੋਣ ਵਾਈਟ ਹਾਊਸ ਲਾਇਰਸ ਹੋਣ ਸਟੀਵ ਬੈਨਨ ਜੋ ਕਿ ਬਹੁਤ ਅਲਟਰਾ ਰਾਈਟ ਵਿੰਗ ਕਮੈਂਟੇਟਰ ਜੋ ਕਿ ਪ੍ਰੈਜ਼ੀਡੈਂਟ ਟਰੰਪ ਦੇ ਨਾਲ ਬਹੁਤ ਦੇਰ ਜੁੜੇ ਹੋਏ ਸੀ ਉਹ ਵੀ ਹੁਣ ਟੈਸਟੀਫਾਈ ਕਰਨ ਲਈ ਤਿਆਰ ਹਨ ਇਹ ਸਾਰੀ ਚੀਜ਼ਾਂ ਨੂੰ ਪਿੱਛੇ ਕਰਨ ਲਈ ਯੂ ਥਿੰਕ ਪ੍ਰੈਜ਼ੀਡੈਂਟ ਟਰੰਪ ਅਨਾਉਂਸਸ ਰਨ अर्ਲੀ Aashmeeta, see in the court of public opinion ਲੋਕਾਂ ਦੇ ਵਿੱਚ nothing sticks against Trump it has never I don't know ਅੱਗੇ ਵੀ ਕੀ ਹੋਏਗਾ ਉਹ ਕਿਹੜੀ ਜਿਹੜੀ ਉਹ findings ਵੀ ਦਿਆਂਗੇ more than half of his cabinet was put behind bars right ਇੰਨੀ ਕਿਸੇ ਕੈਬਨਿਟ ਦੇ ਵਿੱਚ ਇਹਦੇ ਕ੍ਰਿਮੀਨਲ ਕਨਵਿਕਟਸ ਨਹੀਂ ਹੋਏ ਹੋਣਗੇ ਬਟ ਇਟ ਡਿਡਨਟ ਮੈਟਰ ਟੂ ਟਰੰਪ ਐਟ ਆਲ ਉਹਦੇ ਵੋਟਰਸ ਦੀ ਕੋਈ ਸਪੋਰਟ ਖਰਾਬ ਨਹੀਂ ਹੋਈ ਕਿ ਕਿਧਰੋਂ ਚੋਰ ਸਾਰੇ ਨੇ ਇਕੱਠੇ ਕੀਤੇ ਤੁਸੀਂ ਰਾਈਟ ਜਨਰਲ ਫਲਿਨ ਜਿਹੜੇ ਕਿ weirdest conspiracy theories ਦੇ ਰਹੇ ਜਿਨ੍ਹਾਂ ਨੂੰ abnormal ਬੰਦਾ ਵੀ believe ਨਹੀਂ ਕਰ ਸਕਦਾ still people stand behind him ਤੇ ਉਹ ਕੀ ਹੁੰਦਾ legally if there is a challenge that will create a problem public opinion ਵਿੱਚ ਉਹਨਾਂ ਨੂੰ ਕੋਈ problem create ਹਾਲੀ ਲੱਗਦਾ ਨਹੀਂ ਕੀ ਹੋਏਗਾ now Trump won't like कि वो announce करे and then he has to step down because of some legal eventuality. How he's going to play it, it's very tricky.
as I said earlier, he has to take a step ahead, और ਜਿਹੜੇ ਬਾਕੀ candidates ਦੇ donors are उन ਸਾਰਿਆਂ ਨੂੰ ਆਪਣੀ ਤਰਫ ਰੋਕਣਾ, ਉਹਨਾਂ ਨੂੰ freeze ਕਰਨਾ ਹੈ. So he has to do something, but he has to play this game. He'll play this game very smartly. Oh, exactly ਕੀ ਕਰਾਂਗੇ, no one knows. I don't think he himself knows, but he's still in the game. We can't write him off as of yet. He's still in the game, absolutely. ਸਾਨੂੰ ਹੀ ਵੇਖ ਲਓ, ਅਸੀਂ ਹਲੇ ਵੀ ਇਹ ਦੇਖ ਰਹੇ ਹਾਂ ਕਿ ਪ੍ਰੈਜ਼ੀਡੈਂਟ ਟਰੰਪ ਦੀ ਅਗਲੀ ਮੂਵ ਕੀ ਹੋਏਗੀ. I think the whole country is waiting and watching. Absolutely. One thing I would say, another guy to watch is Glenn Youngkin, the Ohio. Yep. ਮੈਨੂੰ ਇਹ ਲੱਗਦਾ ਹੈ ਕਿ Republican Party ਵਿੱਚ there's a race to crazy. कि जो सब तो ज़्यादा crazy काम करेगा, that attracts. So don't forget, he's the guy who banned masks. Yes. There's no logic behind that banning masks. So he has done that. So he has some capital with the Republican Party. Yeah, and then Ohio has been in the news with the abortion law as well. So Ohio ਦੇ ਵਿੱਚ, you're right. ਜੋ ਇੱਕ ਅਸੀਂ ਕਹਿ ਸਕਦੇ ਹਾਂ ਸਟੈਂਡਰਡ ਹੈ, ਉਹਨੂੰ ਉਹ ਬਾਰ-ਬਾਰ ਰੇਜ਼ ਕਰਦੇ ਰਹਿੰਦੇ ਹੈ in a very traditionally Republican way. But in any case, very interesting times ahead. Thank you so much, Harjot, for joining us and talking about some of this stuff. In ਸਾਰੀ ਚੀਜ਼ਾਂ ਬਾਰੇ ਉਮੀਦ ਹੈ ਤੁਸੀਂ ਫਿਰ ਸਾਡੇ ਨਾਲ ਆ ਕੇ ਜੁੜੋਗੇ ਤੇ discussion ਕਰੋਗੇ. But have a good rest of your evening, and once again, I hope people tune into the way forward. You have some really interesting topics coming up this week, so definitely on the weekend people can watch you on the way forward. Have a good rest of your night. You too. Thank you so much for having me. ਜੀ, ਇੱਥੇ ਇੱਕ ਹੋਰ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ. ਬ੍ਰੇਕ ਤੋਂ ਬਾਅਦ ਇਸ ਮੁੱਦੇ ਨੂੰ ਲੈ ਕੇ ਥੋੜੀ ਜਿਹੀ ਹੋਰ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਮੈਂ ਤੁਹਾਡੇ ਵਿਚਾਰ ਵੀ ਸੁਣਨਾ ਚਾਹੁੰਦੀ ਹਾਂ. ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ. ਬ੍ਰੇਕ ਤੋਂ ਬਾਅਦ ਮੁੜ ਹਾਜ਼ਰ ਹੋਏ ਹਾਂ, ਇੱਕ ਵਾਰੀ ਫਿਰ ਤੁਹਾਡੇ ਨਾਲ ਜੁੜੇ ਹਾਂ. ਅੱਜ ਅਸੀਂ ਪ੍ਰੋਗਰਾਮ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਅਸਮਾਨ ਵੱਲ ਵੇਖ ਕੇ ਕਹਿੰਦੇ ਹੋ ਨਾ ਕਿ ਅੱਜ ਮੀਂਹ ਪਊਗਾ ਜਾਂ ਵਧੀਆ ਵੈਦਰ ਹੈ, ਬਾਹਰ ਅਸੀਂ ਸੈਰ ਕਰਨ ਤੁਰਦੇ ਹਾਂ, ਇਹੋ ਜਿਹੀ ਚੀਜ਼ਾਂ ਡਿਸਾਈਡ ਕਰਦੇ ਹੋ ਜਾਂ ਵੈਦਰ ਵੇਖਦੇ ਹੋ. ਅਲਟੀਮੇਟਲੀ ਉਸ ਸਿਚੁਏਸ਼ਨ ਦੇ ਵਿੱਚ ਤੇ ਜੋ ਪੋਲੀਟੀਕਲੀ ਇਸ ਵੇਲੇ ਯੂਨਾਈਟਿਡ ਸਟੇਟਸ ਦੇ ਵਿੱਚ ਹੋ ਰਿਹਾ, ਬਹੁਤ ਸਿਮਿਲੈਰਿਟੀ ਹੈ. ਤੁਸੀਂ ਵੇਖ ਕੇ ਅਸਮਾਨ ਨੂੰ ਆਪ ਦਾ ਓਪੀਨੀਅਨ ਬਣਾਉਂਦੇ ਹੋ, ਬਟ ਉਹ ਫੈਕਟ ਨਹੀਂ ਬਣਦਾ. ਇਟਸ ਅ ਗੈਸ, ਰਾਈਟ? ਭਾਵੇਂ ਤੁਸੀਂ ਵੈਦਰ ਚੈਨਲ ਨੂੰ ਵੀ ਲਾ ਲਓ ਜਾਂ ਐਪ ਵਿੱਚ ਵੈਦਰ ਨੂੰ ਚੈੱਕ ਵੀ ਕਰ ਲਓ, ਉਹ ਵੀ ਕਦੀ ਕਵਾਰ ਕਿਸੇ ਨਾ ਕਿਸੇ ਹੱਦ ਤੱਕ ਇੱਕ ਗੈਸ ਹੀ ਹੁੰਦੀ ਹੈ, ਐਜੂਕੇਟਿਡ ਗੈਸ ਤੁਸੀਂ ਕਹਿ ਲਓ. ਅਤੇ ਇਸ ਵੇਲੇ ਜੋ ਕੁਝ ਪੋਲੀਟੀਕਲੀ ਹੋ ਰਿਹਾ ਹੈ ਉਹਦੇ ਵਿੱਚ ਬਹੁਤ ਜ਼ਿਆਦਾ ਐਜੂਕੇਟਿਡ ਗੈਸਿੰਗ ਪਾਈ ਜਾ ਰਹੀ ਹੈ, ਭਾਵੇਂ ਉਹ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਨੂੰ ਲੈ ਕੇ ਹੋਏ ਕਿ ਕੀ ਪ੍ਰੈਜ਼ੀਡੈਂਟ ਟਰੰਪ ਇੱਕ ਵਾਰੀ ਫਿਰ ਰਿਪਬਲਿਕਨ ਪਾਰਟੀ ਨੂੰ ਲੀਡ ਕਰਨ ਦੀ ਕੋਸ਼ਿਸ਼ ਕਰਨਗੇ, ਇੱਕ ਕੈਂਪੇਨ ਅਨਾਊਂਸ ਕਰਨਗੇ, ਉਹ ਵੀ ਨਵੰਬਰ ਤੋਂ ਪਹਿਲੇ, ਵਿਚ ਇਜ਼ ਅ ਲਿਟਲ ਅਨਯੂਜੂਅਲ. ਜਾਂ ਪ੍ਰੈਜ਼ੀਡੈਂਟ ਬਾਈਡਨ ਦਾ ਕੀ ਫਿਊਚਰ ਹੈਗਾ ਕਿ ਉਹਨਾਂ ਦੀ ਪਾਰਟੀ ਭਾਵੇਂ ਉਹਨਾਂ ਨੂੰ ਸਪੋਰਟ ਕਰਦੀ ਹੈ, ਉਹਨਾਂ ਦੇ ਪਿੱਛੇ ਖੜੀ ਹੈ, ਉਹਨਾਂ ਨੂੰ ਬੈਸਟ ਕੈਂਡੀਡੇਟ ਮੰਨਦੀ ਹੈ ਪ੍ਰੈਜ਼ੀਡੈਂਟ ਟਰੰਪ ਜਾਂ ਕਿਸੇ ਵੀ ਹੋਰ ਰਿਪਬਲਿਕਨ ਕੰਪੈਟੀਟਰ ਨੂੰ ਹਰਾਉਣ ਲਈ, ਬਟ ਵੋਟਰਸ ਹੀ ਨਹੀਂ ਉਹਨਾਂ ਦੇ ਨਾਲ ਸਹਿਮਤ. ਅਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੀ ਐਕਸਪੈਕਟ ਕਰ ਸਕਦੇ ਹਾਂ? ਸੋ ਅੱਜ ਮੈਂ ਤੁਹਾਡੇ ਵਿਚਾਰ ਸੁਣਨਾ ਚਾਹੁੰਦੀ ਹਾਂ. ਮੈਂ ਚਾਹੁੰਦੀ ਹਾਂ ਕਿ ਤੁਸੀਂ ਖਾਸ ਕਰਕੇ ਜੋ ਸਾਡੇ ਵਿਊਅਰਸ ਵਿੱਚੋਂ ਵੋਟ ਕਰਦੇ ਹੈ, ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨਸ ਦੇ ਵਿੱਚ ਵੋਟ ਕਰ ਚੁੱਕੇ ਹੈ, ਮੈਂ ਤੁਹਾਡੀ ਰਾਏ ਸੁਣਨਾ ਚਾਹੁੰਦੀ ਹਾਂ. ਭਾਵੇਂ ਤੁਸੀਂ ਡੈਮੋਕ੍ਰੈਟ ਹੋ ਜਾਂ ਰਿਪਬਲਿਕਨ, ਪ੍ਰੈਜ਼ੀਡੈਂਟ ਬਾਈਡਨ ਦੇ ਹੱਕ ਦੇ ਵਿੱਚ ਹੋ ਜਾਂ ਪ੍ਰੈਜ਼ੀਡੈਂਟ ਟਰੰਪ ਦੇ ਹੱਕ ਦੇ ਵਿੱਚ ਹੋ ਜਾਂ ਕਿਸੇ ਮਿਡਲ ਗਰਾਊਂਡ ਵਿੱਚ ਫਾਲ ਕਰਦੇ ਹੋ. ਆਈ ਵਾਂਟ ਟੂ ਹੀਅਰ ਫਰਮ ਯੂ ਕਿ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਕਿਸ ਕੈਂਡੀਡੇਟ ਨੂੰ ਤੁਸੀਂ ਜ਼ਿਆਦਾ ਸਪੋਰਟ ਕਰਨ ਦੀ ਸੋਚ ਰਹੇ ਹੋ? ਕੀ ਪ੍ਰੈਜ਼ੀਡੈਂਟ ਬਾਈਡਨ ਨੂੰ ਤੁਸੀਂ ਵੋਟ ਕਰਨ ਬਾਰੇ ਸੋਚ ਰਹੇ ਹੋ, ਜਾਂ ਅਗਰ ਪ੍ਰੈਜ਼ੀਡੈਂਟ ਟਰੰਪ ਰਨ ਕਰਦੇ ਉਹਨਾਂ ਨੂੰ ਵੋਟ ਪਾਉਣ ਦੀ ਸੋਚ ਰਹੇ ਹੋ, ਜਾਂ ਤੁਸੀਂ ਕੋਈ ਹੋਰ ਕੈਂਡੀਡੇਟ ਵੇਖਣਾ ਚਾਹੁੰਦੇ ਹੋ ਰਿਪਬਲਿਕਨ ਜਾਂ ਡੈਮੋਕ੍ਰੈਟਿਕ ਪਾਰਟੀ ਦੇ ਵਿੱਚ? ਮੈਂ ਤੁਹਾਡੀ ਰਾਏ ਸੁਣਨਾ ਚਾਹੁੰਦੀ ਹਾਂ. ਅਸੀਂ ਵੀ ਥੋੜ੍ਹਾ ਆਪਣੀ ਕਮਿਊਨਿਟੀ ਵਿੱਚੋਂ ਇਨਫੋਰਮੇਸ਼ਨ ਲੈਣਾ ਚਾਹੁੰਦੇ ਹਾਂ ਕਿ ਪੰਜਾਬੀ ਸਿੱਖ ਕਮਿਊਨਿਟੀ ਜੋ ਇੱਥੇ ਵੱਸਦੀ ਹੈ, ਜੋ ਵੋਟ ਕਰਦੀ ਹੈ, ਭਾਵੇਂ ਉਹ ਕਿਸੇ ਵੀ ਸਾਈਡ, ਕਿਸੇ ਵੀ ਪਾਰਟੀ ਦੇ ਨਾਲ ਜੁੜੀ ਹੋਈ ਹੈ, ਇਸ ਵੇਲੇ ਕੈਂਡੀਡੇਟਸ ਬਾਰੇ ਕੀ ਮਹਿਸੂਸ ਕਰਦੀ ਹੈ? ਇਸ ਫਾਈਂਡਿੰਗਸ ਦੀ, ਇਸ ਸਵਾਲ ਦੇ ਜੋ ਵੀ ਤੁਸੀਂ ਮੈਨੂੰ ਜਵਾਬ ਦਿੰਦੇ ਹੋ, ਅਸੀਂ ਸ਼ੇਅਰ ਵੀ ਕਰਾਂਗੇ ਤੁਹਾਡੇ ਨਾਲ ਆਉਣ ਵਾਲੇ ਪ੍ਰੋਗਰਾਮਸ ਦੇ ਵਿੱਚ.
ਤੇ ਆਫ ਕੋਰਸ ਇਹਦੇ ਨਾਲ ਮੌਕਾ ਮਿਲੇਗਾ ਸਾਨੂੰ ਥੋੜਾ ਜਿਹਾ ਇਹ ਸਮਝਣ ਲਈ ਕਿ ਕਮਿਊਨਿਟੀ ਕਿੱਥੇ ਖੜੀ ਹੈ, ਸਾਡੀ ਕਮਿਊਨਿਟੀ ਕਿੱਥੇ ਖੜੀ ਹੈ ਐਂਡ ਕਿਨ ਮਸਲਿਆਂ ਨੂੰ ਲੈ ਕੇ ਤੁਸੀਂ ਸਹਿਮਤੀ ਰੱਖਦੇ ਹੋ ਜਾਂ ਤੁਸੀਂ ਵਿਰੋਧ ਕਰਦੇ ਹੋ ਇਨ ਵੱਖ-ਵੱਖ ਪੋਲੀਟੀਸ਼ੀਅਨਸ ਤੇ ਪਾਰਟੀਜ਼ ਦੀ ਪੋਜੀਸ਼ਨਸ ਨੂੰ ਲੈ ਕੇ। ਸੋ ਇਹਦੇ ਨਾਲ ਹੀ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ। ਸਾਡੇ ਲਈ, ਸਾਡੇ ਗੈਸਟ ਲਈ ਅੱਜ ਦੇ ਪ੍ਰੋਗਰਾਮ ਨੂੰ ਲੈ ਕੇ ਕੋਈ ਵੀ ਕੁਐਸਚਨਸ, ਕਮੈਂਟਸ, ਕੰਸਰਨਸ ਤੁਸੀਂ ਜ਼ਰੂਰ ਸਾਨੂੰ ਲਿਖ ਸਕਦੇ ਹੋ, ਬਟ ਇਹ ਜ਼ਰੂਰ ਮੈਨੂੰ ਲਿਖ ਕੇ ਦੱਸਿਓ ਕਿ ਤੁਸੀਂ ਕਿਸ ਕੈਂਡੀਡੇਟ ਨੂੰ ਸਪੋਰਟ ਕਰਨਾ ਚਾਹੁੰਦੇ ਹੋ ਜਾਂ ਵੇਖਣਾ ਚਾਹੁੰਦੇ ਹੋ ਐਂਡ ਕਿਉਂ, ਤੁਹਾਡੀ ਸਪੋਰਟ ਕਿਸ ਕਾਰਨ ਕਰਕੇ ਤੁਸੀਂ ਕਿਸੇ ਵੀ ਕੈਂਡੀਡੇਟ ਨੂੰ ਦੇ ਰਹੇ ਹੋ। info@justbroadcasting.com, aashmeeta@justbroadcasting.com। ਹੁਣ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।